जस टीवी देख रहे हो तुसीं, मैं के पी सिंह टू द पॉइंट तुहाडा सब का स्वागत करता। संयुक्त किसान मोर्चा, कौमी सांझा मोर्चा, इन्होंने आपका दिल्ली का प्लान तैयार कर लिया। दिल्ली का प्लान इस तरीके तैयार किया कि इहदे विच पंज वाला चैलेंज खड़ा किया। पंज वाला चैलेंज की है तुहानूं वी दस दिंदा। पंज हाईवे तो दिल्ली घेरी जाएगी, 500 किसान जथेबंदियां इकट्ठियां इन्हां दावा किया। पंज सूबियां दे किसान आ जिहड़े ओह दिल्ली पहुंचणगे, क्योंकि बाकी थावां ते कहिंदे गड्डियां अते होर आवाजाई जिहड़ी ओह बंद कीती हुई सरकार ने, पर पंज सूबे तों किसान उत्थे पहुंचणगे। पंज महीनिआं दा राशन नाल होवेगा, इह वी कहा गया। 50 सालां विच इन्नी वड्डी एकता दा दावा कीता गया। इह पंज वाला चैलेंज आ जिहड़ा ओह सरकार दे अगे रख दित्ता। असीं सवाल क्यों पुछा, किसानां दा दिल्ली प्लान तैयार, हुण की करेगी सरकार? ਵੱਡਾ ਸਵਾਲ ਜਿਹੜਾ ਇਸ ਡਿਬੇਟ ਦੇ ਵਿੱਚ ਰੱਖਿਆ ਸੀ, ਵੱਡਾ ਸਵਾਲ ਅਸੀਂ ਇਹ ਪੁੱਛਾਂਗੇ, ਸੰਯੁਕਤ ਕਿਸਾਨ ਮੋਰਚੇ ਦੇ ਦਿੱਲੀ ਨੂੰ ਦਿੱਤੇ ਪੰਜ ਵਾਲੇ ਚੈਲੰਜ ਨਾਲ ਕਿਵੇਂ ਨਜਿੱਠੇਗੀ ਸਰਕਾਰ? ਇਸ ਸਵਾਲ 'ਤੇ ਚਰਚਾ ਕਰਾਂਗੇ। ਪੈਨਲ ਸਾਡਾ ਮੌਜੂਦ ਹੈਗਾ, ਉਹਨਾਂ ਤੁਹਾਡਾ ਤਾਰਫ ਕਰਾ ਰਿਹਾ। ਡਾਕਟਰ ਪਹਿਲਾ ਗਰਗ ਐਕਟੀਵਿਸਟ ਨੇ ਅਤੇ ਪਿੰਡ ਬਚਾਓ ਪੰਜਾਬ ਬਚਾਓ ਮੁਹਿੰਮ ਦੇ ਹਿੱਸੇ ਨੇ, ਅਤੇ ਹੁਣ ਵੀ ਇਹਨਾਂ ਨੇ ਜਿਹੜੀ ਗਤੀਵਿਧੀਆਂ ਉਹ ਛੇੜੀਆਂ ਹੋਈਆਂ। ਸਰਵਨ ਸਿੰਘ ਚੰਨੀ ਭਾਰਤੀ ਜਨਤਾ ਪਾਰਟੀ ਦੇ ਬੁਲਾ ਰਹੇ ਆ, ਫਾਰਮਰ ਆਈ ਐੱਸ ਨੇ। ਚੰਨੀ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਪ੍ਰਿਤਪਾਲ ਸਿੰਘ ਬਲੀਵਾਲ ਇਹ ਕਾਂਗਰਸ ਦੇ ਬੁਲਾ ਰਹੇ ਆ, ਬਲੀਵਾਲ ਜੀ ਤੁਹਾਡਾ ਬਹੁਤ ਸਵਾਗਤ ਹੈ। ਅਤੇ ਇਹ ਦੋ ਸੂਬਿਆਂ ਦੇ ਇੰਚਾਰਜ ਵੀ ਹੈਗੇ ਆ ਮੀਡੀਆ ਦੇ, ਜਦੋਂ ਕਾਂਗਰਸੀ ਕਿਸਾਨਾਂ ਦੀ ਗੱਲ ਹੁੰਦੀ ਹੈ। ਹਰਨੇਕ ਸਿੰਘ ਬੀ ਕੇ ਯੂ ਡਕੌਂਦਾ ਦੇ ਬਹੁਤ ਹੀ ਸੀਨੀਅਰ ਆਗੂ ਨੇ, ਇਹਨਾਂ ਦੀ ਹਰ ਪਾਸੇ ਸ਼ਮੂਲੀਅਤ ਰਹਿੰਦੀ ਹੈ ਜਦੋਂ ਵੀ ਕਿਸਾਨਾਂ ਦਾ ਕੋਈ ਮੋਰਚਾ ਲੱਗਦਾ। ਹਰਨੇਕ ਸਿੰਘ ਜੀ ਤੁਹਾਡਾ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਸਵਾਲ ਹਰਨੇਕ ਸਿੰਘ ਜੀ ਤੁਹਾਨੂੰ ਕਰਨਾ ਚਾਹੂੰਗਾ। ਹਰਨੇਕ ਸਿੰਘ ਜੀ, ਸਰ ਇਹ ਪੰਜ ਵਾਲਾ ਜਿਹੜਾ ਤੁਸੀਂ ਚੈਲੰਜ ਦਿੱਤਾ, ਹੁਣ ਕੇਂਦਰ ਸਰਕਾਰ ਦਾ ਕੁਝ ਮੂਡ ਬਦਲੂਗਾ ਜਾਂ ਤੁਹਾਨੂੰ ਲੱਗਦਾ ਕਿ ਪੰਜ ਵਾਲਾ ਚੈਲੰਜ ਆ ਜਿਹੜਾ ਉਸ ਨੂੰ ਸਵੀਕਾਰ ਕਰਨ ਦੀ ਹਿੰਮਤ ਨਹੀਂ ਹੈਗੀ ਕੇਂਦਰ ਸਰਕਾਰ 'ਚ? ਦੇਖੋ ਜੀ, ਇਸ ਗੱਲ ਦਾ ਸਾਨੂੰ ਪਤਾ ਹੈ ਕਿ ਮੂਡ ਤਾਂ ਸਰਕਾਰ ਨੂੰ ਬਦਲਣਾ ਪਏਗਾ। ਹੁਣ ਅਸੀਂ ਪੰਜਾਬੀ 'ਚ ਕਹਿੰਦੇ ਹਾਂ ਕਿ ਇਹ ਬੇਸ਼ਰਮੀ ਕਦੋਂ ਤੱਕ ਚੱਲਦੀ ਸਰਕਾਰ ਦੀ, ਇਹ ਕੁਛ ਕਿਹਾ ਨਹੀਂ ਜਾ ਸਕਦਾ ਕਿ ਕਦੋਂ ਤੱਕ ਇਹ ਬੇਸ਼ਰਮੀ ਦਾ ਤਾਣਾ ਓੜ ਕੇ ਬੈਠੇ ਰਹਿੰਦੇ ਨੇ। ਮੂਡ ਤਾਂ ਸਰਕਾਰ ਦਾ ਬਦਲੇਗਾ, ਬਦਲਣਾ ਹੀ ਪਵੇਗਾ, ਇਸ ਗੱਲ ਦਾ ਸਾਨੂੰ ਨਿਸ਼ਚਾ ਹੈ। ਔਰ ਜਿੰਨੀ ਕੁ ਅਸੀਂ ਤਾਕਤ ਇਕੱਠੀ ਕੀਤੀ ਹੈ, ਉਸ ਤਾਕਤ ਦੇ ਉੱਤੇ ਸਾਨੂੰ ਜਿੰਨਾ ਵਿਸ਼ਵਾਸ ਹੈ, ਇਹ ਆ ਕਿ ਮੂਡ ਤਾਂ ਬਦਲਣਾ ਹੀ ਪਏਗਾ, ਕਾਨੂੰਨ ਤਾਂ ਵਾਪਸ ਲੈਣੇ ਹੀ ਪੈਣਗੇ। ਹਰਨੇਕ ਸਿੰਘ ਜੀ, ਅੱਜ ਤੋਂ ਇੱਕ ਮਹੀਨਾ ਪਹਿਲਾਂ ਮੈਂ ਤੁਹਾਡੇ ਕਨਵੀਨਰ ਨੂੰ ਇਹ ਸਵਾਲ ਕੀਤਾ ਸੀਗਾ ਕਿ ਗੱਡੀਆਂ ਨਾ ਚੱਲੀਆਂ ਤਾਂ ਤੁਸੀਂ ਕੀ ਕਰੋਗੇ। ਉਹਨਾਂ ਨੇ ਉਸ ਸਵਾਲ ਦਾ ਜਵਾਬ ਦਿੰਦੇ ਹੋਏ ਕਿਹਾ ਸੀਗਾ ਕਿ ਸਾਨੂੰ ਕੁਝ ਸੋਚਣਾ ਪਊਗਾ। ਹੁਣ ਤੁਹਾਡੀ ਬੈਠਕ ਵਿੱਚੋਂ ਜੋ ਮੇਰੇ ਸਾਹਮਣੇ ਆਇਆ, ਪੰਜ ਸੂਬਿਆਂ ਤੱਕ ਸੀਮਤ ਰਹਿ ਗਿਆ ਅੰਦੋਲਨ, ਅਸੀਂ ਇਹ ਸਮਝੀਏ। ਹਾਲਾਂਕਿ ਤੁਹਾਡੇ ਲੀਡਰਾਂ ਨੇ ਦਾਅਵਾ ਕੀਤਾ ਕਿ ਬਾਕੀ ਥਾਵਾਂ 'ਤੇ ਗ੍ਰਾਮੀਣ ਪੱਧਰ 'ਤੇ ਪਿੰਡ ਪੱਧਰ 'ਤੇ ਇਹ ਅੰਦੋਲਨ ਚੱਲਦਾ ਰਹੂਗਾ, ਇਹਨੂੰ ਕਿਵੇਂ ਸਮਝਾ ਹਰਨੇਕ ਸਿੰਘ ਜੀ? ਨਹੀਂ, ਪੰਜ ਸੂਬਿਆਂ ਤੱਕ ਸੀਮਤ ਰਹਿ ਗਿਆ, ਮੈਂ ਤੁਹਾਡੀ ਗੱਲ ਨਹੀਂ ਸਮਝਿਆ। ਉਹ ਕਹਿੰਦੇ ਪੰਜ ਸੂਬੇ ਜਿਹੜੇ ਦਿੱਲੀ ਦੇ ਨਾਲ ਲੱਗਦੇ ਆ, ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ, ਉਹ ਕਹਿੰਦੇ ਦਿੱਲੀ ਦੇ ਜਿਹੜੇ ਨਾਲ ਲੱਗਦੇ ਪੰਜ ਸੂਬੇ, ਉਹਨਾਂ ਦੇ ਕਿਸਾਨ ਉੱਥੇ ਅਸੀਂ ਕੋਸ਼ਿਸ਼ ਕਰਾਂਗੇ ਉਹ ਜ਼ਰੂਰ ਪਹੁੰਚਣ ਉੱਥੇ। ਭਾਜੀ, ਗੱਲ ਤਾਂ ਇਹ ਆ ਕਿ ਸਾਡੇ, ਅਸੀਂ ਪੰਜਾਬੀ 'ਚ ਕਹਿੰਦੇ ਨਾ, ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਜਿਹੜਾ ਇਹ ਪੰਜ ਸੂਬਿਆਂ ਦੀ ਤੁਸੀਂ ਗੱਲ ਕਰਦੇ ਹੋ, ਸਾਰਿਆਂ ਤੋਂ ਪਹਿਲਾਂ ਉੱਠ ਕੇ ਖੜਾ ਹੋਇਆ ਪੰਜਾਬ, ਕਿਉਂਕਿ ਸਭ ਤੋਂ ਵੱਧ ਸੇਕ ਲੱਗਾ ਸੀ ਪੰਜਾਬ ਨੂੰ। ਪੰਜਾਬ ਸਭ ਤੋਂ ਵੱਧ ਉੱਠ ਕੇ ਖੜਾ ਹੋਇਆ, ਨਾਲ ਹਰਿਆਣਾ ਹੋ ਗਿਆ, ਨਾਲ ਰਾਜਸਥਾਨ। ਜੀ ਮੈਂ ਵਾਪਸ ਆਊਂਗਾ ਹਰਨੇਕ ਸਿੰਘ ਜੀ। ਚੰਨੀ ਸਾਹਿਬ, ਸਰ ਉਹ ਤੁਹਾਨੂੰ ਸਰਕਾਰ ਨੂੰ ਸਿੱਧਾ ਸਿੱਧਾ ਕਹਿ ਰਹੇ ਆ ਅੜੀਅਲ ਸਰਕਾਰ ਆ, ਮੰਨਦੀ ਕਿਉਂ ਨਹੀਂ ਪਈ? ਚੰਨੀ ਸਾਹਿਬ ਕੀ ਜਵਾਬ ਦਓਗੇ? ਦੇਖੋ, ਸਰਕਾਰ ਅੜੀਅਲ ਨਹੀਂ ਹੈਗੀ। ਆ ਰਿਹਾ ਹਰਨੇਕ ਸਿੰਘ ਜੀ, ਵਾਪਸ ਆ ਰਿਹਾ ਮੈਂ। ਹਾਂਜੀ ਬੋਲੋ ਚੰਨੀ ਸਾਹਿਬ, ਬੋਲੋ। ਹਾਂਜੀ, ਜੇ ਅੜੀਅਲ ਸਰਕਾਰ ਹੁੰਦੀ ਤਾਂ ਮੰਤਰੀ ਲੈਵਲ ਤੇ ਮੀਟਿੰਗ ਨਹੀਂ ਹੋਣੀ ਸੀ। ਮੀਟਿੰਗ ਹੋ ਗਈ ਹੈ, 7 ਘੰਟੇ ਮੀਟਿੰਗ ਚੱਲੀ ਹੈ, ਔਰ ਉਸ ਮੀਟਿੰਗ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਵੀ ਸਮਝਿਆ ਵੀ ਸਾਡਾ ਪੱਖ ਸੁਣ ਲਿਆ ਗਿਆ, ਔਰ ਉਹਦੇ ਉੱਪਰ ਪੂਰੀ ਗੌਰ ਹੋਏਗੀ ਔਰ ਗੌਰ ਹੋ ਰਹੀ ਹੈ। ਔਰ ਇਹ ਜਿਹੜੇ ਫੈਸਲੇ ਹੈਗੇ ਨੇ, ਉਹ ਟਾਈਮ ਥੋੜਾ ਲੱਗਦਾ ਹੈਗਾ, ਕਿਉਂਕਿ ਹਰ ਚੀਜ਼ ਇਗਜ਼ਾਮਨ ਕਰਨੀ ਪਏਗੀ, ਹਰ ਚੀਜ਼ ਦਾ ਜਿਹੜਾ ਬਰਡਨ ਹੈਗਾ ਉਹ ਕਿੰਨਾ ਬਰਡਨ ਪਏਗਾ, ਸਾਰੇ ਸਿਸਟਮ ਨੂੰ ਦੇਖਣਾ ਪਏਗਾ, ਔਰ ਉਹਦੇ ਤੇ ਸਾਰੀਆਂ ਵਿਚਾਰਾਂ ਹੋ ਰਹੀਆਂ ਨੇ। ਸਰ ਬਰਡਨ ਕਿਹੜਾ ਪੈਣਾ ਚੰਨੀ ਸਾਹਿਬ? ਸਰ ਬਰਡਨ ਕਿਹੜਾ ਲੱਗਣ ਲੱਗ ਪਿਆ, ਕਿਸਾਨ ਬੋਝ ਲੱਗਣ ਲੱਗ ਪਏ ਸਰ? ਨਹੀਂ ਨਹੀਂ, ਕਿਸਾਨ ਬੋਝ ਨਹੀਂ ਹੈਗੇ। ਜਿਹੜੀ ਜਿਸ ਤਰ੍ਹਾਂ ਮਤਲਬ ਹਰ ਚੀਜ਼ ਦੀ ਆਪਾਂ ਇੱਕ, ਜੇ ਮੰਨ ਲਓ ਜੇ ਇੱਕ, ਮੈਂ ਨਹੀਂ ਕਹਿੰਦਾ, ਸਰਕਾਰੀ ਭਾਸ਼ਾ ਚ ਗੱਲ ਕਰ ਰਿਹਾ ਸੀਗਾ ਕਿ ਜਿਹੜੀ ਤੁਹਾਡਾ ਕੋਈ ਸਾਰੀ ਚੀਜ਼ ਦਾ ਫਾਈਨੈਂਸ਼ੀਅਲ ਬਰਡਨ ਕੀ ਹੋਏਗਾ।
ਸਾਰਾ ਸਿਸਟਮ ਕਿੱਦਾਂ ਆਪਰੇਟ ਹੋਏਗਾ ਉਹ ਚੀਜ਼ਾਂ ਨੂੰ ਜਿਹੜੀਆਂ ਆ ਵੱਖ ਵੱਖ ਮਿਨਿਸਟਰੀਆਂ ਦੀ ਰਾਏ ਲੈਣੀ ਪੈਂਦੀ ਹੈ ਔਰ ਉਹਦੇ ਨਾਲ ਉਹਨਾਂ ਨੂੰ ਇਨਵੋਲਵ ਕਰਕੇ ਹੀ ਫੈਸਲਾ ਹੋਏਗਾ ਮੈਂ ਇਹ ਗੱਲ ਕਹਿ ਰਿਹਾ ਚਲੋ ਮੈਂ ਸਮਝਿਆ ਤੁਸੀਂ MSP ਨੂੰ ਕਾਨੂੰਨੀ ਹੱਕ ਦੇਣ ਦੇ ਪਾਸੇ ਵੱਲ ਅੱਗੇ ਵਧ ਰਹੇ ਹੋ ਇਹ ਮੰਨ ਕੇ ਚੱਲਣਾ ਜਾਂ ਨਾ ਦੇਖੋ ਉਹ ਫੈਸਲਾ ਤਾਂ ਭਾਰਤ ਸਰਕਾਰ ਨੇ ਕਰਨਾ ਹੈਗਾ ਮੈਂ ਇੱਥੋਂ ਬੈਠਾ ਇਹ ਅਨਾਊਂਸਮੈਂਟ ਦਾ ਨਹੀਂ ਕਰ ਸਕਦਾ ਪਰ ਉਹ ਬਹੁਤ ਸੁਹਿਰਦ ਰੂਪ ਦੇ ਵਿੱਚ ਗੱਲ ਚੱਲ ਰਹੀ ਹੈਗੀ ਹੈ ਔਰ ਉਹਦਾ ਬਹੁਤ ਵਧੀਆ ਹੱਲ ਨਿਕਲੇਗਾ ਇਹ ਮੈਨੂੰ ਪੂਰੀ ਉਮੀਦ ਹੈ ਠੀਕ ਹੈ ਬਲੀਵਾਲ ਜੀ ਕੈਪਟਨ ਸਾਹਿਬ ਵੀ ਕਹਿੰਦੇ ਨਿਰਾਸ਼ ਹੋ ਗਏ ਆ ਹੁਣ ਇੰਨੇ ਨਿਰਾਸ਼ ਕਿਉਂ ਹੋ ਗਏ ਸਰ ਮੋਦੀ ਸਾਹਿਬ ਨੂੰ ਮਿਲੋ ਜਾ ਕੇ ਕਿਉਂ ਨਹੀਂ ਮਿਲਦੇ ਨਿਰਾਸ਼ਾ ਵਾਲਾ ਬਿਆਨ ਦੇਣਾ ਤਾਂ ਬੜਾ ਸੌਖਾ ਲੱਗਦਾ ਹੈ ਬਲੀਵਾਲ ਜੀ ਬੇਨਤੀ ਹੈ ਕਿ ਮੈਂ ਪਿਛਲੇ ਦਿਨਾਂ ਵੀ ਇਹ ਗੱਲ ਆਖੀ ਸੀ ਕਿ ਨਿਰਾਸ਼ ਤਾਂ ਇਸ ਚੀਜ਼ ਦੀ ਹੈ ਕਿ ਸੈਂਟਰ ਵੀ ਨਹੀਂ ਸੁਣ ਰਿਹਾ ਤੇ ਇੱਕ ਡੈਡਲੌਕ ਜਿਹੜਾ ਬਣਿਆ ਹੋਇਆ ਜਿਹਦੇ ਨਾਲ ਸਾਡਾ 30,000 ਪਹਿਲੇ ਸਾਰੇ ਬੱਚੇ ਪਿਆ ਰਹੇ ਆ ਅਕਾਲੀ ਦਲ ਨੂੰ ਜਿਵੇਂ ਕੱਲ ਜਥੇਦਾਰ ਸਾਹਿਬ ਨੇ SGPC ਨੂੰ ਬਣਾਤਾ ਤੇ ਐਕਟਰ ਬਣਾਤਾ ਇੱਥੇ ਨਾ ਸਰਕਾਰ ਦੇ ਸਾਰੇ ਪੁੱਤਰ ਨੇ ਤੇ ਸਾਰੇ ਬਰਾਬਰ ਨੇ ਚਾਹੇ ਉਹ ਕਿਸਾਨ ਨੇ ਤੇ ਚਾਹੇ ਵਪਾਰੀ ਹੈ ਚਾਹੇ ਬਿਜ਼ਨਸ ਕਲਾਸ ਹੈ ਤੇ ਚਾਹੇ ਜਿਹੜਾ ਇੰਪਲੋਏ ਵਰਗ ਦੇ ਲੋਕ ਨੇ ਤਾਂ ਉਸ ਚੀਜ਼ ਨੂੰ ਦੇਖਦੇ ਹੋਏ ਇੱਕ ਨਿਰਾਸ਼ਾ ਸੀਗੀ ਜੇ ਸਾਡਾ ਡੈਡਲੌਕ ਟੁੱਟ ਜੇ ਤੇ ਸਾਡੇ ਕੰਮ ਹੋਣੇ ਸ਼ੁਰੂ ਹੋ ਜਾਣਗੇ ਸਾਡੇ ਲੋਕ ਵਪਾਰ ਸ਼ੁਰੂ ਹੋ ਜਾਊਗਾ ਪਰ ਹੋਇਆ ਇਹਦੇ ਲਈ ਜ਼ਿੰਮੇਦਾਰ TPD ਹੁਣ ਤੱਕ ਮੈਂ ਉਦੋਂ ਦੇਖਿਆ ਅਗਰ ਹੁਣ ਚੰਨੀ ਸਾਹਿਬ ਬੈਠੇ ਨੇ ਐਡਮਿਨਿਸਟ੍ਰੇਟਰ ਰਹੇ ਨੇ ਆਪ DC ਰਹੇ ਨੇ ਕਈ ਜ਼ਿੰਮੇਦਾਰੀਆਂ ਲਈਆਂ ਇਹਨਾਂ ਕੋਲ ਕਿ ਜਿਹੜੀਆਂ ਟ੍ਰੇਨਾਂ ਕੈਂਸਲ ਕੀਤੀਆਂ ਗਈਆਂ ਪੰਜਾਬ ਦੀਆਂ ਉਹ ਸਿਰਫ 16 ਟ੍ਰੇਨਾਂ ਨੇ ਪੈਸੇਂਜਰ ਤੇ 3,000 ਦੇ ਆਸ ਪਾਸ ਗੱਡੀ ਕੈਂਸਲ ਕਰਤੀ ਗਈ ਹੈ ਜਿਹੜੀ ਮਾਲ ਗੱਡੀ ਸੀ ਹੁਣ ਲੋਸ ਕੌਣ ਕਰਾਉਣਾ ਚਾਹੁੰਦਾ ਰੇਲਵੇ ਡਿਪਾਰਟਮੈਂਟ ਕਰਾਉਣਾ ਚਾਹੁੰਦਾ ਜਾਂ BJP ਜਾਣ ਕੇ ਕਰਵਾਉਣਾ ਚਾਹੁੰਦੀ ਹੈ ਪੰਜਾਬ ਦਾ ਵੀ ਤੇ ਨਾਲੇ ਸੈਂਟਰ ਦਾ ਵੀ ਇੱਕ 17 ਗੱਡੀਆਂ ਨੂੰ ਰੋਕਣ ਦੇ ਜਿਹੜੀਆਂ ਰੁਕੀਆਂ ਹੋਈਆਂ ਸੈਂਟਰ ਨੂੰ ਚਲਾ ਨਹੀਂ ਵੀ ਚੱਲਣ ਦਿੱਤਾ ਜਾਊ ਇੱਕ ਵਧੀਆ ਗੈਸਚਰ ਦੇ ਤੌਰ ਤੇ ਜੇ ਪਹਿਲੀ ਮੀਟਿੰਗ ਤੁਹਾਡੀ ਸਿਖਾਵੀ ਹੋਈ ਆ ਕਿਸਾਨ ਜਥੇਬੰਦੀਆਂ ਨਾਲ ਤੁਸੀਂ ਚੋਰ ਦਿੰਦੇ ਅੱਜ ਵੀ ਕੱਲ ਦੀ ਮੀਟਿੰਗ 'ਚ ਵੀ ਇੱਕ ਕਿਸਾਨਾਂ ਵੱਲੋਂ ਗੱਲ ਆਖੀ ਗਈ ਇੱਕ ਵਧੀਆ ਗੈਸਚਰ ਹੋਵੇ ਜੇ ਗੱਡੀਆਂ ਚਾਲੂ ਕਰਤੀ ਜਾਣ ਫਿਰ ਵੀ ਅਸੀਂ ਪੈਸੇਂਜਰ ਬਾਰੇ ਸੋਚ ਲਾਂਗੇ ਵਧੀਆ ਅਹੁਦਿਆਂ ਤੇ ਰਹੇ ਨੇ ਇਹਨਾਂ ਨੂੰ ਸਮਝਾਉਣ ਕਿ ਐਡਮਿਨਿਸਟ੍ਰੇਸ਼ਨ ਇਹਨਾਂ ਚੀਜ਼ਾਂ ਨਾਲ ਨਹੀਂ ਚੱਲਦੀ ਅੜੀ ਦੇ ਨਾਲ ਨਹੀਂ ਚੱਲਦੀ ਇਹ ਇੱਕ ਦੂਜੇ ਦੇ ਵਿਚਾਰ ਵਿਮਰਸ਼ ਸੁਣਾਂਗੇ ਕੁਝ ਕਹਾਂਗੇ ਕੁਝ ਦੱਸਾਂਗੇ ਗਿਵ ਐਂਡ ਟੇਕ ਨਾਲ ਚੱਲਦੀ ਹੈ ਤੇ ਉਸ ਚੀਜ਼ ਨੂੰ ਇੱਕ ਡੈਡਲੌਕ ਤੋੜ ਦੇਣਾ ਚਾਹੀਦਾ ਸਵੇਰ ਤੋਂ ਰੇਲ ਗੱਡੀਆਂ ਖੋਲ ਦੇਣੀਆਂ ਆ ਜਾਂਦੀਆਂ ਤਾਂ ਜੋ ਕਿਸਾਨਾਂ ਨੂੰ ਨਰਮੀ ਲੱਗੇ ਕਿ ਸੈਂਟਰ ਸਰਕਾਰ ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦੀ ਹੈ ਠੀਕ ਠੀਕ ਹੈ ਬਰੀਵਲ ਜੀ ਮੈਂ ਵਾਪਸ ਆਉਂਗਾ ਚੰਨੀ ਸਾਹਿਬ ਸਰ ਜਦੋਂ ਕਿਸਾਨ ਇਹ ਗੱਲ ਕਹਿ ਰਹੇ ਤੁਹਾਨੂੰ ਕਿ ਤੁਸੀਂ ਮਾਲ ਗੱਡੀਆਂ ਚਲਾ ਦਿਓ ਇਮੀਡੀਏਟਲੀ ਹੰਗਾਮੀ ਮੀਟਿੰਗ ਸੱਦ ਕੇ ਅਸੀਂ ਕਹਿੰਦੇ ਪੈਸੰਜਰ ਗੱਡੀਆਂ ਵਾਸਤੇ ਵੀ ਰਾਹ ਖੋਲ ਦਾਂਗੇ ਚੰਨੀ ਸਾਹਿਬ ਇਹਦਾ ਮਤਲਬ ਜੋ ਸਾਨੂੰ ਸਮਝ ਆਇਆ ਕਿਸਾਨ ਜਥੇਬੰਦੀਆਂ ਵੱਲੋਂ ਸਾਨੂੰ ਇਹ ਸਮਝ ਆਇਆ ਕਿ ਕਿਸਾਨ ਜਥੇਬੰਦੀਆਂ ਇਸ ਗੱਲ ਨੂੰ ਮੰਨਣ ਨੂੰ ਤਿਆਰ ਹੈ ਪਰ ਸਰ ਤੁਸੀਂ ਅੜੀ ਕਰੀ ਬੈਠੇ ਹੋ ਚੰਨੀ ਸਾਹਿਬ ਨਹੀਂ ਮੈਂ ਤਾਂ ਇਹ ਗੱਲ ਕਹਾਂਗਾ ਕਿ ਜਿਹੜੀਆਂ ਪੈਸੰਜਰ ਗੱਡੀਆਂ ਹੈਗੀਆਂ ਨੇ ਪੰਜਾਬ ਇੱਕ ਬਾਰਡਰ ਸਟੇਟ ਹੈ ਔਰ ਲਾਸਟ ਸਟੇਟ ਹੈ ਇਹ ਕੋਈ ਕੋਰੀਡੋਰ ਨਹੀਂ ਹੈਗਾ ਵੀ ਜਿਹਦੇ ਵਿੱਚ ਜੇ ਅਸੀਂ ਰੋਕ ਲਾਂਗੇ ਗੱਡੀਆਂ ਤੇ ਕਿਸੇ ਨੂੰ ਨੁਕਸਾਨ ਕਿਸੇ ਹੋਰ ਨੂੰ ਹੋਣਾ ਹੈ ਇਹ ਸਾਰੇ ਦਾ ਸਾਰਾ ਜਿਹੜਾ ਪੰਜਾਬ 'ਚ ਆਉਣਾ ਹੈ ਉਹ ਵੀ ਪੰਜਾਬੀਆਂ ਨੇ ਆਉਣਾ ਜਿਹੜੇ ਪੰਜਾਬ ਤੋਂ ਬਾਹਰ ਜਾਣਾ ਉਹ ਵੀ ਪੰਜਾਬੀਆਂ ਨੇ ਜਾਣਾ ਔਰ ਇੱਥੇ ਸਾਡੇ ਰਿਸ਼ਤੇਦਾਰਾਂ ਨੇ ਆਉਣਾ ਸਾਡੇ ਕਾਮਿਆਂ ਨੇ ਆਉਣਾ ਸਾਡੇ ਸਾਰਿਆਂ ਨੇ ਆਉਣਾ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਜੇ ਜੇ ਇਸ ਜਿਹੜੀ ਹੈਗੀ ਹੈ ਉਹ ਕਿਸਾਨ ਜਥੇਬੰਦੀਆਂ ਵੀ ਜਿਹੜੀ ਹੈਗੀ ਹੈ ਇਹ ਇਹ ਸਾਡੇ ਦੇ ਵਿੱਚ ਨਾ ਰਹਿਣ ਆਪਾਂ ਇੱਕ ਸੁਹਿਰਦ ਮਾਹੌਲ ਬਣ ਰਿਹਾ ਉਹਦੇ ਵਿੱਚ ਗੱਲ ਕਰ ਰਹੇ ਹੈਗੇ ਆ ਜੇ ਇਹ ਮਾਲ ਗੱਡੀਆਂ ਕਹਿੰਦੇ ਚੱਲ ਜਾਣ ਤੇ ਜੇ ਪੈਸੰਜਰ ਗੱਡੀਆਂ ਵੀ ਨਾ ਚੱਲ ਪੈਣ ਤੇ ਆਪਾਂ ਨੂੰ ਕੀ ਹਰਜਾ ਮੈਨੂੰ ਇਸ ਚੀਜ਼ ਦੀ ਸਮਝ ਨਹੀਂ ਆ ਰਹੀ ਅਸੀਂ ਕਿਉਂ ਇਸ ਗੱਲ ਤੇ ਇਹ ਇੰਨੇ ਅੜੇ ਹੋਏ ਹੈਗੇ ਕਿ ਉਹਦੇ ਨਾਲ ਹੀ ਚਲਾਣੀਆਂ ਹੈਗੀਆਂ ਕੇਪੀ ਜੀ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਹਾਂਜੀ ਬੋਲੋ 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 ਇੰਨੇ ਚੀਫਨੈਸ ਨੇ ਵੀ ਕਿਹਾ ਹੈਗਾ ਕਿ ਸਾਡਾ ਇੰਨਾ ਨੁਕਸਾਨ ਠੀਕ ਹੈ ਚੰਨੀ ਸਾਹਿਬ ਠੀਕ ਹੈ 5 ਕਰੋੜ ਦਾ ਨੁਕਸਾਨ ਹੋ ਗਿਆ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਕਾਰਪੋਰੇਟ ਹਾਊਸਸ ਨੇ ਉਹਨਾਂ ਤੋਂ ਬਿਨਾਂ ਇਹ ਸਾਡਾ ਸੁਧਾਰ ਨਹੀਂ ਹੋ ਸਕਦਾ ਚਾਹੇ ਖੇਤੀ ਹੈ ਚਾਹੇ ਕੁਝ ਹੋਰ ਹੈ ਠੀਕ ਠੀਕ ਹੈ ਚੰਨੀ ਸਾਹਿਬ ਚੰਨੀ ਸਾਹਿਬ ਠੀਕ ਹੈ ਸਰ ਠੀਕ ਹੈ ਇਸ ਗੱਲ ਤੇ ਕਿ ਇਹ ਜਿਹੜਾ ਰਵਈਆ ਹੈਗਾ ਉਹ ਕਿਸਾਨ ਠੀਕ ਹੈ ਚੰਨੀ ਸਾਹਿਬ ਠੀਕ ਹੈ ਤੁਹਾਡਾ ਆਰਗੂਮੈਂਟ ਆ ਗਿਆ ਸਰ ਤੁਹਾਡਾ ਆਰਗੂਮੈਂਟ ਆ ਗਿਆ ਹਾਂ ਬਲੀਵਾਲ ਜੀ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਚੰਨੀ ਸਾਹਿਬ ਰਾਜਸਥਾਨ ਦੇ ਵਿੱਚ ਵੀ ਗੁੱਜਰ ਅੰਦੋਲਨ ਚੱਲਦਾ ਪਿਆ ਇੱਥੇ ਤੁਹਾਨੂੰ ਲੱਗਦਾ ਕੱਲਾ ਜੰਮੂ ਕਸ਼ਮੀਰ ਤੱਕ ਮਾਲ ਨਹੀਂ ਜਾਂਦਾ ਨਾ ਜਾਵੇ ਕੋਈ ਫਰਕ ਨਹੀਂ ਉੱਥੋਂ ਰਾਜਸਥਾਨ ਦੇ ਵਿੱਚੋਂ ਪੂਰੇ ਮੁੱਠ ਨੂੰ ਜਾਂਦਾ ਤਾਂ ਰੇਲਾਂ ਨਹੀਂ ਰੋਕੀਆਂ ਗਈਆਂ ਇਹਨਾਂ ਚੀਜ਼ਾਂ ਦੀ ਆਪਾਂ ਬਾਇਸ ਨਾ ਚੱਲੀਏ ਪੰਜਾਬ ਵੀ ਭਾਰਤ ਦੀ ਧਰਤੀ ਦਾ ਹਿੱਸਾ ਵਾ ਜੇ ਜੰਮੂ ਕਸ਼ਮੀਰ ਨਾਲ ਤੁਸੀਂ ਮਤਰੇਈ ਮਾਂ ਵਾਲਾ ਸਲੂਕ ਪਹਿਲਾਂ ਕੀਤਾ ਹੁਣ ਪੰਜਾਬ ਨਾਲ ਕਰਨ ਲੱਗੇ
ਲੱਗੇ ਹੋਏ ਹੋ ਸਰ ਸਪੋਰਟ ਤੁਸੀਂ ਵੀ ਕੀਤਾ ਸਰ ਬਲੀਵਾਲ ਜੀ ਸਪੋਰਟ ਤੁਸੀਂ ਵੀ ਕੀਤਾ ਸਰ ਅੱਜ ਤੁਹਾਨੂੰ ਚੇਤੇ ਆ ਗਿਆ ਕਿ ਇਹ ਮਤਰਈ ਮਾਮਲਾ ਸਲੂਕ ਕਰਦੇ ਪਏ ਆ ਜੇਡਕੇ ਦੇ ਮੁੱਦੇ ਦੀ ਸਪੋਰਟ ਕੀਤਾ ਸਰ ਚਲੋ ਮੈਂ ਇੱਕ ਛੋਟਾ ਬ੍ਰੇਕ ਲਊਂਗਾ ਹੁਣ ਮੇਰੀ ਆਵਾਜ਼ ਵੀ ਨਹੀਂ ਪਹੁੰਚਣੀ ਸੀ ਮੈਨੂੰ ਲੱਗਦਾ ਸੀਗਾ ਇੱਕ ਛੋਟਾ ਬ੍ਰੇਕ ਲਊਂਗਾ ਬ੍ਰੇਕ ਤੋਂ ਵਾਪਸ ਆਵਾਂਗੇ ਵਾਪਸ ਆ ਕੇ ਇਹ ਸਵਾਲ ਸਮਝਣਗੇ ਕਿ ਦਿੱਲੀ ਵਾਲਾ ਪਲਾਨ ਜਿਹੜਾ ਹੈਗਾ ਹੁਣ ਕੇਂਦਰ ਸਰਕਾਰ ਜਾਂ ਹੋਰ ਸਰਕਾਰ ਆ ਜਿਹੜੀ ਜੇ ਪੰਜਾਬ ਤੋਂ ਰਸਤਾ ਜਾਂਦਾ ਹਰਿਆਣਾ ਦੇ ਵਿੱਚ ਮੁੱਖ ਮੰਤਰੀ ਮਨੋਹਰ ਖੱਟਰ ਵੀ ਕਹਿ ਰਹੇ ਆ ਕਿ ਲਾਅ ਐਂਡ ਆਰਡਰ ਕਾਇਮ ਰੱਖਣਾ ਉਹਨਾਂ ਦੀ ਜ਼ਿੰਮੇਵਾਰੀ ਹੈਗੀ ਹੈ ਬਹੁਤ ਸਾਰੇ ਸਵਾਲ ਹੈ ਸਰਕਾਰ ਕੀ ਕਰੇਗੀ ਵਾਪਸ ਆ ਕੇ ਫਿਰ ਪੁੱਛੂੰਗਾ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਲੀ ਨੂੰ ਦਿੱਤੇ ਪੰਜ ਵਾਲੇ ਚੈਲੇਂਜ ਨਾਲ ਕਿਵੇਂ ਨਹੀਂ ਚਿੱਠੇਗੀ ਸਰਕਾਰ ਡਾਕਟਰ ਗਰਗ ਇਹ ਪੰਜ ਵਾਲਾ ਚੈਲੇਂਜ ਤੁਸੀਂ ਸਮਝ ਚੁੱਕੇ ਹੋ ਕਿਸਾਨਾਂ ਵਾਲਾ ਕੀ ਹੈਗਾ ਇਸ ਪੰਜ ਵਾਲੇ ਚੈਲੇਂਜ ਦੇ ਨਾਲ ਜਿੰਨੇ ਵੀ ਕਿਸਾਨ ਬਾਹਰੋਂ ਆਏ ਸੀਗੇ ਕਿਸਾਨ ਲੀਡਰ ਬਾਹਰੋਂ ਆਏ ਸੀ ਉਹਨਾਂ ਨੇ ਪੰਜਾਬ ਨੂੰ ਅੱਗੇ ਰੱਖਿਆ ਪੰਜ ਪਾਣੀਆਂ ਦੀ ਧਰਤੀ ਨੂੰ ਅੱਜ ਢਾਈ ਰਹਿ ਗਏ ਆ ਉਹਦੇ ਵਿੱਚ ਵੀ ਪੰਜ ਸ਼ਬਦ ਆ ਸਰ ਉਹ ਪੰਜ ਵਾਲੇ ਪਲਾਨ ਤੋਂ ਹੁਣ ਸਰਕਾਰ ਥੋੜ੍ਹਾ ਬਹੁਤ ਪਿੱਛੇ ਹਟੂਗੀ ਜਾਂ ਨਹੀਂ ਡਾਕਟਰ ਗਰਗ ਦੇਖੋ ਕਿਰਨ ਜੀ ਮੈਂ ਇਹ ਹਾਂ ਨਾ ਚ ਪਹਿਲਾਂ ਜਾਣ ਤੋਂ ਪਹਿਲਾਂ ਮੈਂ ਇੱਕ ਗੱਲ ਕਹਾਂਗਾ ਕਿ ਅਜੇ ਸਰਕਾਰ ਦਾ ਜਿਹੜਾ ਰਵੱਈਆ ਹੈ ਉਹ ਬਹੁਤ ਅੜੀਅਲ ਹੈ ਉਹ ਵਿਸ਼ਾਲ ਸੋਚ ਵਾਲਾ ਰਵੱਈਆ ਨਹੀਂ ਉਹ ਸਟੇਟਸਮੈਨ ਵਾਲਾ ਰਵੱਈਆ ਨਹੀਂ ਉਹ ਜਿਵੇਂ ਜਵਾਕਾਂ ਦੀ ਅੜੀ ਹੁੰਦੀ ਹੈ ਪਿਊਸ਼ ਗੋਇਲ ਜੀ ਕਹਿ ਰਹੇ ਨੇ ਫਿਰ ਐਂ ਤੁਹਾਡੇ ਕਹੇ ਤੋਂ ਥੋੜ੍ਹਾ ਗੱਡੀਆਂ ਰੁਕਣੀਆਂ ਨੇ ਮੈਂ ਵੀ ਟਰੇਡ ਯੂਨੀਅਨ ਲੀਡਰ ਰਿਹਾ ਚੰਨੀ ਸਾਹਿਬ ਅਫਸਰ ਰਹੇ ਨੇ ਸਾਡੇ ਮਹਿਕਮੇ ਦੇ ਵਿੱਚ ਵੀ ਪਰ ਅਸੀਂ ਸਾਨੂੰ ਪਤਾ ਵੀ ਟਰੇਡ ਯੂਨੀਅਨ ਲੀਡਰ ਜਾਂ ਲੜਦੇ ਨੇ ਨਾ ਉਹ ਕਿਸ ਤਰੀਕੇ ਨਾਲ ਲੜਦੇ ਨੇ ਪਹਿਲਾਂ ਅੜੀਅਲ ਵਤੀਰਾ ਜਿੰਨਾ ਮਰਜ਼ੀ ਵਤੀਰਾ ਸਟੇਟਸਮੈਨ ਵਾਲਾ ਵਤੀਰਾ ਇਹ ਹੁੰਦਾ ਵੀ ਕੁਛ ਲੈ ਦੇ ਕੇ ਮਾਲ ਗੱਡੀਆਂ ਚਲਾਉਣ 'ਚ ਜਰਾ ਜਿੰਨਾ ਵੀ ਦਿੱਕਤ ਨਹੀਂ ਸੀ ਬਲਕਿ ਇਹ ਮੈਗਨੈਨੀਮਿਟੀ ਕਿਸਾਨਾਂ ਦੀ ਕਿ ਚਲੋ ਜੀ ਅਸੀਂ ਪਲੇਟਫਾਰਮ ਖਾਲੀ ਕਰਤੀਆਂ ਰੇਲ ਲਾਈਨਾਂ ਇਹ ਕਹਿੰਦੇ ਪਲੇਟਫਾਰਮ ਵੀ ਖਾਲੀ ਕਰੋ ਕਹਿੰਦੇ ਉਹ ਵੀ ਕਰਤੇ ਜੇ ਫਿਰ ਵੀ ਅੜੀ ਦਿਖਾਈ ਹੈ ਔਰ ਬੜੀ ਸਖਤੀ ਨਾਲ ਦਿਖਾਇਆ ਗਿਆ ਉਹਦੀ ਲੈਂਗੁਏਜ ਜੋ ਵਰਤੀ ਗਈ ਸੀ ਜੋ ਹਾਵ ਭਾਵ ਸੀਗੇ ਉਹ ਨੈਗੇਟਿਵ ਸੀਗੇ ਬਾਕੀ ਸਾਰੀ ਮੀਟਿੰਗ ਬਹੁਤ ਵਧੀਆ ਤਰੀਕੇ ਨਾਲ ਕਰੀ ਹਾਲਾਂਕਿ ਭਾਰਤ ਸਰਕਾਰ ਨੇ ਕੋਸ਼ਿਸ਼ ਕਰੀ ਦੋਵਾਂ ਧਿਰਾਂ ਨੇ ਆਉਣ ਨੇੜੇ ਆਉਣ ਦੀ ਕਿਸਾਨਾਂ ਨੇ ਵੀ ਅਤੇ ਭਾਰਤ ਸਰਕਾਰ ਨੇ ਵੀ ਪਰ ਕਈ ਵਾਰੀ ਹੁੰਦਾ ਹੈ ਜਿਵੇਂ ਜਨਰਲ ਡਾਇਰ ਨੇ ਵੀ ਗੋਲੀਆਂ ਆਪਣੇ ਕਈ ਇੱਕ ਐਸ ਖੁੰਦਕ 'ਚੋਂ ਵੀ ਚਲਾਤੀਆਂ ਸੀ ਸੋ ਅੱਜ ਪੰਜਾਬ ਦਾ ਜਿਹੜਾ ਹਾਲਤ ਕਰਿਆ ਜਾ ਰਿਹਾ ਪੰਜਾਬ ਦਾ ਹਾਲਤ ਪੰਜਾਬ ਦਾ ਕਿਸਾਨ ਅਤੀ ਦੁਖੀ ਹੈ ਪੰਜਾਬ ਦੇ ਵਿੱਚ ਐਡਾ ਸ਼ਾਂਤਮਈ ਮੋਰਚਾ ਹੈ ਇਹ ਕੁਛ ਇਹੋ ਜਿਹੇ ਇਰੀਟੈਂਟ ਵੀ ਕ੍ਰੀਏਟ ਕਰ ਰਹੇ ਨੇ ਜਿਵੇਂ ਬਿਆਨ ਦਿੱਤਾ ਗਿਆ ਪ੍ਰਧਾਨ ਵੱਲੋਂ ਇਹਨਾਂ ਦੇ ਵੱਲੋਂ ਕਿ ਦੇਖੋ ਜੀ ਬਿਹਾਰ ਦੀ ਇਲੈਕਸ਼ਨ ਦੇਖ ਲਓ ਇਹ ਤੋਂ ਪਤਾ ਲੱਗ ਜੂ ਕਿਸਾਨਾਂ ਨੂੰ ਇਹੋ ਜੇ ਉੱਤੇ ਭਾਰਤ ਸਰਕਾਰ ਗੱਲ ਕਰ ਰਹੀ ਹੈ ਬੀਜੇਪੀ ਦੀ ਅਤੇ ਫਿਰ ਇਹੋ ਜਿਹੇ ਬਿਆਨ ਦੇਣ ਦੀ ਕੀ ਲੋੜ ਹੈ ਇਹ ਜਾਣ ਬੁੱਝ ਕੇ ਔਰ ਜ਼ਿੰਮੇਵਾਰ ਵਿਅਕਤੀ ਦਿੰਦਾ ਸਧਾਰਨ ਤੁਰਿਆ ਜਾਂਦਾ ਗਲੀ 'ਚ ਬੰਦਾ ਬਿਆਨ ਦੇ ਦੇ ਤਾਂ ਗੱਲ ਵੱਖਰੀ ਹੈ ਉਹਦਾ ਕੋਈ ਫਰਕ ਨਹੀਂ ਪੈਂਦਾ ਉਹ ਬੀਜੇਪੀ ਦਾ ਹੋਵੇ ਕੋਈ ਵੀ ਹੋਵੇ ਕਾਂਗਰਸ ਦੀ ਹੋਵੇ ਅੱਜ ਕਿੱਥੇ ਗੱਲ ਖੜੀ ਹੈ ਅੱਜ ਗੱਲ ਇਸ 'ਤੇ ਖੜੀ ਹੈ ਵੀ ਚਾਹੇ ਕਾਂਗਰਸ ਹੈ ਚਾਹੇ ਬੀਜੇਪੀ ਹੈ ਇਹ ਕਾਰਪੋਰੇਟ ਦੇ ਨਾਲ ਨੇ ਮੁੱਖ ਮੰਤਰੀ ਨੇ ਕਹਿਤਾ ਕਾਰਪੋਰੇਟ ਨਾਲ ਸਰਨਾ ਨਹੀਂ ਇਹ ਜਿਹੜਾ ਵਿਕਾਸ ਦਾ ਮਾਡਲ ਹੈ ਇਹ ਕਿਸਾਨ ਦੀ ਜ਼ਮੀਨ ਨੂੰ ਖੋਹਦਾ ਕਾਂਗਰਸ ਨੇ ਵੀ ਬਣਾਤੀ ਸੀ ਵੀ ਜੀ ਤੁਸੀਂ ਜ਼ਮੀਨ ਠੇਕੇ 'ਤੇ ਦੇ ਦਿਓ ਇਹਨਾਂ ਨੂੰ ਤੁਸੀਂ ਜ਼ਮੀਨ ਦਾ ਉਹ ਲੈ ਲਓ ਫਲਾਣਾ ਕਰ ਲਓ ਪੂਲ ਕਰ ਲਓ ਇਹ ਦੋਨੇ ਧਿਰਾਂ ਕਿਉਂਕਿ ਜਿਹੜੀ ਗੈਟ ਸਮਝੌਤਾ ਹੋਇਆ ਉਹ ਲੈ ਕੇ ਕੌਣ ਆਇਆ ਸੀ ਕਾਂਗਰਸ ਸਰਕਾਰ ਲੈ ਕੇ ਆਈ ਸੀ ਨਰਸਿਮਹਾ ਰਾਓ ਦੀ ਸਰਕਾਰ ਲੈ ਕੇ ਆਈ ਸੀ ਮਨਮੋਹਨ ਸਿੰਘ ਜੀ ਵਿੱਤ ਮੰਤਰੀ ਸੀਗੇ ਸੋ ਇਹ ਦੋਨੇ ਸਰਕਾਰਾਂ ਕਾਰਪੋਰੇਟ ਦੇ ਨਾਲ ਬਲੀਵਾਲ ਜੀ ਪਲੀਜ਼ ਇੱਕ ਮਿੰਟ ਬਲੀਵਾਲ ਜੀ ਹੋਣ ਕਰਕੇ ਲੈਟ ਮੀ ਕੰਪਲੀਟ ਬਸ ਹਾਂਜੀ ਜੀ ਬੋਲੋ ਹੋਣ ਕਰਕੇ ਜਿਹੜਾ ਕਿਸਾਨਾਂ ਦਾ ਜਿਹੜਾ ਹੱਕ ਹੈ ਜਿਹੜਾ ਕਿਸਾਨਾਂ ਦੀ ਲੋੜ ਹੈ ਜਿਹੜੀ ਪੰਜਾਬ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ ਖੇਤੀ ਦੇ ਉੱਤੇ ਇਹ ਸਿਰਫ ਖੇਤੀ ਹੀ ਨਹੀਂ 90% ਕਿਸਾਨੀ ਹੈ ਇਹ ਦੇਖਦੇ ਨਹੀਂ ਕਿੰਨੇ ਰੇਹੜੀਆਂ ਵਾਲੇ ਰਿਕਸ਼ਿਆਂ ਵਾਲੇ ਦੁਕਾਨਾਂ ਵਾਲੇ ਕਿੰਨੇ ਹੋਰ ਲੋਕ ਟਰਾਂਸਪੋਰਟ ਵਾਲੇ ਢਾਬਿਆਂ ਵਾਲੇ ਉਹਦੇ 'ਤੇ ਕਿੰਨੇ ਨਿਰਭਰ ਨੇ ਜੇ ਆਪਾਂ ਉਹਦੇ ਨਾਲ ਬਾਕੀ ਵੱਡੇ ਵਪਾਰ ਦੀ ਗੱਲ ਛੱਡ ਵੀ ਲਈਏ ਸੋ ਜਦ ਤੱਕ ਤੁਸੀਂ ਜਿਹੜੀ ਸੈਲਫ ਇੰਪਲਾਇਮੈਂਟ ਦਾ ਜਿਹੜਾ ਸੋਰਸ ਹੈ ਉਹ ਸਭ ਤੋਂ ਵੱਡਾ ਖੇਤੀ ਹੈ ਖੇਤੀ ਜਾਂ ਖੇਤੀ ਦੀਆਂ ਵਸਤਾਂ ਨੇ ਤੁਸੀਂ ਖੇਤੀ ਨੂੰ ਮਾਰ ਰਹੇ ਹੋ ਕਾਰਪੋਰੇਟ ਨੇ ਜਵਾਬ ਨਹੀਂ ਦੇਣਾ ਇਹ ਪੂਰੀ ਸਟੱਡੀਜ਼ ਨੇ ਕਿ ਵੱਡੀ ਜਿਹੜੀ ਇੰਡਸਟਰੀ ਹੈ ਉਹ ਕੈਪੀਟਲ ਇੰਟੈਂਸਿਵ ਹੈ ਉਹ ਟੈਕਨੋਲੋਜੀ ਇੰਟੈਂਸਿਵ ਹੈ ਉਹ ਅਨਇੰਪਲਾਇਮੈਂਟ ਕ੍ਰੀਏਟ ਕਰਦੀ ਹੈ ਰਾਦਰ ਦੈਨ ਗਿਵਿੰਗ ਜੋਬਸ ਸਾਡੇ ਮੁਲਕ ਦੇ ਵਿੱਚ 138 ਕਰੋੜ ਦੀ ਆਬਾਦੀ ਨੂੰ ਜੋਬ ਦੇਣ ਦੀ ਲੋੜ ਹੈ ਉਹਨਾਂ ਨੂੰ ਰੋਟੀ ਦੇਣ ਦੀ ਲੋੜ ਹੈ ਜੇ ਅਸੀਂ ਇਸ ਤਰ੍ਹਾਂ ਵੀ ਨਹੀਂ ਨੋਟ ਗਿਣੇ ਉਹ ਤਾਂ ਫਿਰ ਉਹੀ ਡਾਲਾ ਇੱਕ ਬੈਠਾ ਨੋਟ ਆਪਣੇ ਗਿਣੀ ਜਾਵੇ ਮੇਰੇ ਕੋਲ ਇੰਨੇ ਹੋ ਗਏ ਰੋਟੀ ਘਰੇ ਪੱਕੇ ਨਾ ਇਹ ਹਾਲ ਕਰਿਆ ਜਾ ਰਿਹਾ ਅੱਜ ਮੈਂ ਤਾਂ ਕਹਾਂਗਾ ਵੀ ਇਹ ਦੇਸ਼ ਦੀ ਡੈਮੋਕ੍ਰੇਸੀ ਵਾਸਤੇ ਵੀ ਦੇਸ਼ ਦੀ ਗਰੀਬ ਜਨਤਾ ਵਾਸਤੇ ਵੀ ਆਮ ਲੋਕਾਂ ਵਾਸਤੇ ਵੀ ਈਵਨ ਮਿਡਲ ਕਲਾਸ ਵਾਸਤੇ ਵੀ ਕਿਸਾਨਾਂ ਨੇ ਇੱਕ ਚਾਨਣ ਨਮਰਾ ਦਿਖਾਇਆ ਵੀ ਕਦੇ ਤੁਸੀਂ ਠਾਹ ਕਰ ਦਿੰਦੇ ਹੋ ਕਦੇ ਕੁਛ ਕਰਦਾ ਆ ਦੇਖ ਲਓ 2 ਮਹੀਨਿਆਂ ਤੋਂ ਬੈਠਿਆਂ ਸ਼ਾਂਤਮਈ ਬੈਠਿਆਂ ਰਹਿਣਾ 5 ਗੱਲਾਂ ਦੀ ਜਿਹੜੀ ਤੁਸੀਂ ਗੱਲ ਕਰੀ ਹੈ ਇਹ ਤੁਸੀਂ ਸਵਾਲ ਪੁੱਛਿਆ ਸੀ ਇਹ 5 ਤੇ ਸੀਮਿਤ ਨਹੀਂ ਹੈ ਉਹਨਾਂ ਨੇ ਬੜਾ ਮੈਂ ਸਾਰਾ ਉਹ ਸਾਰਾ ਸੁਣਿਆ ਕੀ ਕਿਹਾ ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਦੱਸਿਆ ਕਿ 5 ਬਿਲਕੁਲ ਨੇੜੇ ਨੇ ਇੱਥੋਂ ਕਿਸਾਨ ਜਾ ਸਕਦੇ ਨੇ ਇਹ ਰਸਤੇ ਜੇ ਸਾਨੂੰ ਰੋਕਣ ਅਸੀਂ ਨਹੀਂ ਚਾਹੁੰਦੇ ਵੀ ਉਹ ਰੋਕਣ ਔਰ ਸਾਨੂੰ ਉਮੀਦ ਵੀ ਉਹ ਰੋਕਣਗੇ ਨਹੀਂ ਜੰਤਰ ਮੰਤਰ ਦੇ ਜਾਣ ਨੂੰ ਪਰ ਜੇ ਰੋਕਣਗੇ ਫਿਰ ਅਸੀਂ ਧਰਨੇ ਮਾਰਾਂਗੇ ਇੱਕ ਦੂਜਾ ਉਹਨਾਂ ਨੇ ਸਪਸ਼ਟ ਕਿਹਾ ਪੂਰੇ ਦੇਸ਼ ਦੇ ਵਿੱਚ
ਤਰ੍ਹਾਂ ਤਰ੍ਹਾਂ ਦਾ ਅੰਦੋਲਨ ਹੋ ਗਿਆ, ਕੋਈ ਸੂਬਿਆਂ ਦੇ ਨਾਂ ਗਿਣਾਏ ਨੇ, ਕਰਨਾਟਕਾ ਸਾਰਾ ਉਹਨਾਂ ਦੱਸਿਆ, ਕਰਨਾਟਕਾ ਕਿਤੇ 2 ਦਿਨ ਬੰਦ ਰੱਖਿਆ ਉਹਨਾਂ ਨੇ ਦੱਸਿਆ ਨਾ। ਸੋ ਹਾਂ, ਇਹ ਗੱਲ ਮੰਨਣ ਵਾਲੀ ਹੈ ਤਾਂ ਓਬੀਅਸਲੀ ਸਾਹਮਣੇ ਲਿਖਦੀ ਹੈ ਕਿ ਪੰਜਾਬ ਨੇ ਇਸ ਨੂੰ ਲੀਡ ਕਰਿਆ, ਔਰ ਪੰਜਾਬ ਪਹਿਲਾਂ ਆਜ਼ਾਦੀ ਦੀ ਲੜਾਈ 'ਚ ਵੀ ਲੀਡ ਕਰਿਆ ਸੀ, ਜੇ ਦੇਸ਼ ਭੁੱਖਾ ਮਰਦਾ ਸੀ ਤਾਂ ਵੀ ਲੀਡ ਕਰਿਆ ਸੀ, ਤੇ ਐਮਰਜੈਂਸੀ ਦੇ ਖਿਲਾਫ਼ ਵੀ ਪੰਜਾਬ ਨੇ ਲੀਡ ਕਰਿਆ ਸੀ, ਹੁਣ ਵੀ ਪੰਜਾਬ ਲੀਡ ਕਰ ਰਿਹਾ, ਕੋਈ ਸ਼ੱਕ ਨਹੀਂ ਹੈ, ਸ਼ਾਂਤ ਹੋਈ ਅੰਦੋਲਨ ਹੈ ਔਰ ਜਿੱਤੇਗਾ। ਠੀਕ ਹੈ, ਮੈਂ ਸਰ ਵਾਪਸ ਆਊਂਗਾ। ਹਰਨੇਕ ਸਿੰਘ ਜੀ, ਮੈਨੂੰ ਉਹ ਲੱਗਦਾ ਦਿੱਕਤ ਸਭ ਤੋਂ ਵੱਡੀ ਸਿਆਸਤ ਲਈ ਇਹ ਹੈ ਕਿ ਤੁਸੀਂ ਸ਼ਾਂਤਮਈ ਅੰਦੋਲਨ ਚਲਾਤਾ ਸਰ ਇੰਨਾ ਲੰਬਾ, ਹੁਣ ਤੁਹਾਡੇ ਲੀਡਰਾਂ ਨੇ ਇਹ ਵੀ ਕਹਿਤਾ ਕਿ 5-5 ਮਹੀਨਿਆਂ ਦਾ ਰਾਸ਼ਨ ਸਰ ਨਾਲ ਲੈ ਕੇ ਜਾ ਰਹੇ ਹੈ, ਦਿੱਕਤ ਸਰ ਇਹੀ ਹੈ। ਦੇਖੋ ਜੀ, ਬੇਨਤੀ ਹੈ ਸਾਰਿਆਂ ਤੋਂ ਪਹਿਲਾਂ ਤਾਂ ਮੈਂ ਚੰਨੀ ਸਾਹਿਬ ਇਹ ਕਹਿ ਰਹੇ ਨੇ ਕਿ ਮੈਂ ਕਿਸਾਨਾਂ ਨੂੰ ਬੇਨਤੀ ਕਰਨਾ ਕਿ ਉਹ ਗੱਡੀਆਂ ਜਿਹੜੀਆਂ ਪੈਸੇਂਜਰ ਗੱਡੀਆਂ ਨੂੰ ਰਸਤਾ ਦੇਣ। ਸੋ ਮੈਂ ਬੇਨਤੀ ਕਰਨਾ ਚੰਨੀ ਸਾਹਿਬ, ਤੁਸੀਂ ਕਿਸਾਨਾਂ ਨੂੰ ਨਾ ਬੇਨਤੀ ਕਰੋ ਜੀ। ਜੀ ਜੀ ਹਾਂਜੀ ਹਰਨੇਕ ਸਿੰਘ ਜੀ, ਚਲੋ ਕੋਸ਼ਿਸ਼ ਕਰਦੇ ਆ ਦੁਬਾਰਾ ਹਰਨੇਕ ਸਿੰਘ ਖਰਾ ਕੋਲ ਜਾਣ ਦੀ। ਹਾਂਜੀ ਹਰਨੇਕ ਸਿੰਘ ਬੋਲੋ ਜੀ। ਹਾਂਜੀ ਹਾਂਜੀ ਹਾਂ ਬੋਲੋ ਬੋਲੋ। ਅਸੀਂ ਕਰ ਦਿੱਤੀ ਕਿ ਚੰਨੀ ਸਾਹਿਬ ਤੁਸੀਂ ਬੇਨਤੀ ਸਰਕਾਰ ਨੂੰ ਕਰੋ, ਤੁਸੀਂ ਬੇਨਤੀ ਕਿਸਾਨਾਂ ਨੂੰ ਨਾ ਕਰੋ। ਕਿਸਾਨ ਤਾਂ ਅੱਗੇ ਹੀ ਮਤਲਬ ਹਰ ਗੱਲ ਤੇ ਪਹਿਰਾ ਦੇ ਰਹੇ ਨੇ, ਜੋ ਵੀ ਤੁਸੀਂ ਕਿਹਾ ਅਸੀਂ ਤਾਂ ਅੱਗੇ ਹੀ ਮੰਨ ਕੇ, ਪਹਿਲੋਂ ਟਰੈਕ ਛੱਡੇ, ਫਿਰ ਪਲੇਟਫਾਰਮ ਛੱਡੇ, ਫਿਰ ਸਟੇਸ਼ਨ ਛੱਡੇ। ਸੋ ਬੇਨਤੀ ਕਿਸਾਨਾਂ ਨੂੰ ਨਾ ਕਰੋ, ਬੇਨਤੀ ਕਰੋ ਸਰਕਾਰ ਨੂੰ। ਦੂਜੀ ਗੱਲ ਇਹ ਕਹਿ ਰਹੇ ਸਰਕਾਰ ਦਾ ਰਵੱਈਆ ਅੜੀਅਲ ਨਹੀਂ, ਮੈਂ ਕਹਿੰਦਾ ਅੜੀਅਲ ਕੀ, ਅੜੀਅਲ ਨਾਲੋਂ ਵੀ ਕੋਈ ਨਵੇਂ ਸ਼ਬਦਾਂ ਦੀ ਚੋਣ ਕਰਨੀ ਪੈਗੀ, ਜਿਹੜੇ ਸਰਕਾਰ ਦੇ ਇਸ ਰਵੱਈਏ ਨੂੰ ਇਸ ਟਾਈਮ ਕੋਈ ਨਾ ਦਿੱਤਾ ਜਾਵੇ। ਪਲੇਟਫਾਰਮ ਛੱਡੇ, ਟਰੈਕ ਛੱਡੇ, ਪਲੇਟਫਾਰਮ ਛੱਡੇ, ਸਟੇਸ਼ਨ ਛੱਡੇ, ਵਜ੍ਹਾ ਕੀ ਹੈ? ਸਰਕਾਰ ਇਸ ਗੱਲ ਤੇ ਅੜੀ ਹੋਈ ਹੈ ਕਿ ਪੈਸੇਂਜਰ ਗੱਡੀਆਂ ਨੂੰ ਚਲਾਓ ਤਾਂ ਚਲਾਵਾਂਗੇ। ਤਾਂ ਚੰਨੀ ਸਾਹਿਬ ਅਜੇ ਕਹਿ ਰਹੇ ਕਿ ਅਸੀਂ ਸਰਕਾਰ ਦਾ ਰਵੱਈਆ ਅੜੀਅਲ ਨਹੀਂ। ਦੇਖੋ ਜੀ, ਜਿਹੜਾ ਦੂਜੇ ਪਾਸੇ ਅਸੀਂ ਇਹ ਸਾਡੇ ਕਾਂਗਰਸ ਦੇ ਬੁਲਾਰੇ ਬੈਠੇ ਹੋਏ ਨੇ, ਬੇਨਤੀ ਇਹਨਾਂ ਨੂੰ ਵੀ ਇਹ ਕਿ ਤੁਸੀਂ ਮੈਦਾਨ ਦੇ ਵਿੱਚ ਆ ਜਾਓ ਔਰ ਬੀਜੇਪੀ ਦੀ ਬਾਹ ਫੜ ਲਓ ਅੰਦਰ ਵਾਟੇ। ਤੁਸੀਂ ਦੋਵੇਂ ਹੀ ਦੋਵੇਂ ਪਾਰਟੀਆਂ ਹੀ ਤੀਜੀਆਂ ਵੀ, ਚਲੋ ਅੱਜ ਇੱਥੇ ਕੋਈ ਉਹਨਾਂ ਦਾ ਨੁਮਾਇੰਦਾ ਨਹੀਂ, ਦੋਵੇਂ ਹੀ ਇਹ ਕੋਸ਼ਿਸ਼ ਕਰ ਰਹੀਆਂ ਨੇ ਕਿ ਕਿਸਾਨਾਂ ਦਾ ਜਿਹੜਾ ਸੰਘਰਸ਼ ਹੈ। ਇਹ ਬਹੁਤ ਵੱਡਾ ਬਿਆਨ ਦਿੱਤਾ ਹਰਨੇਕ ਸਿੰਘ ਤੁਸੀਂ। ਬਲੀਵਾਲ ਜੀ, ਉਹ ਕਹਿੰਦੇ ਤੁਸੀਂ ਅੰਦਰੋਂ ਇਕੱਠੇ ਹੋ ਤੁਸੀਂ ਬਾਹਰੋਂ ਆ ਜਾਓ, ਓਪਨ ਹੋ ਜਾਓ, ਐਵੇਂ ਕਿਉਂ ਤੁਸੀਂ ਕਹਿੰਦੇ ਕਿਸਾਨਾਂ ਨਾਲ ਏਦਾਂ ਕਰੀ ਜਾਂਦੇ ਹੋ? ਮੈਂ ਇੱਕ ਬੇਨਤੀ ਆ ਰਿਹਾ ਹਰਨੇਕ ਸਿੰਘ ਜੀ ਵਾਪਸ ਆ ਰਿਹਾ ਹਰਨੇਕ ਸਿੰਘ ਜੀ ਤੁਸੀਂ ਕਹਿਤਾ ਮੇਰੀ ਬੇਨਤੀ ਹੈ ਆ ਰਿਹਾ ਹਰਨੇਕ ਸਿੰਘ ਜੀ ਵਾਪਸ ਤੁਸੀਂ ਸਤਿਕਾਰਯੋਗ ਹੋ ਤੀ ਜਥੇਬੰਦੀਆਂ ਜਾਂ ਤਾਂ ਆਪ ਦੀ ਸੁਰ ਮਰਾ ਲੈਣ ਜਾਂ ਇਹਦੀਆਂ ਸਟੇਟਮੈਂਟ ਨਾ ਦਿਆ ਕਰਨ। ਰੋਜ਼ ਤੁਹਾਡੇ ਕੋਲ ਸਰਕਾਰ ਜਿੱਦਣ ਮੀਟਿੰਗ ਕਰਦੀ ਹੈ ਉਦੋਂ ਤੁਹਾਡੇ ਕੋਲ ਆ ਕੇ ਗੱਲ ਕਰਕੇ ਜਾਂਦੇ ਆ, ਤੁਸੀਂ ਏਜੰਡੇ ਰੱਖਦੇ ਹੋ, ਤੁਸੀਂ ਸਰਕਾਰ ਨੂੰ ਕਹਿੰਦੇ ਹੋ ਸਰਕਾਰ ਤਾਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਆ, ਤੁਹਾਡੇ ਤੋਂ ਦਿੱਲੀ ਧਰਨਾ ਨਹੀਂ ਦਿੱਤਾ ਗਿਆ, ਸਰਕਾਰ ਆਪਦਾ ਧਰਨਾ ਮਾਰ ਕੇ ਆਈ ਹੈ, ਅੱਜ ਤੱਕ ਜੰਤਰ ਮੰਤਰ ਤੇ ਬੈਠ ਕੇ ਧਰਨਾ ਮਾਰ ਕੇ ਆਈ, ਅਸੀਂ ਤਾਂ ਤੁਹਾਡੇ ਨਾਲ ਫਿਰ ਵੀ ਸਟੈਂਡ ਕੀਤੇ ਹੋਏ ਆ। ਇਹ ਜਿਹੀਆਂ ਗੱਲਾਂ ਕਰਨੀਆਂ ਸੋਚਦੀਆਂ ਨਹੀਂ ਹੈਗੀਆਂ। ਸਭ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਸੂਬੇ ਦਾ ਜਾ ਕੇ ਕਿਹਾ ਕਿ ਵਿਧਾਨ ਸਭਾ ਦੇ ਵਿੱਚ ਬਿੱਲ ਲੈ ਕੇ ਆਓ, ਅਸੀਂ ਬਿੱਲ ਲੈ ਕੇ ਆਏ, ਪੰਜਾਬ ਦਾ ਵੱਖਰਾ ਬਿੱਲ ਬਣਾਇਆ ਗਿਆ, ਇਦੂ ਵੱਧ ਅਸੀਂ ਤੁਹਾਡਾ ਸਾਥ ਦੱਸੋ, ਜੋ ਜੋ ਤੁਸੀਂ ਕਿਹਾ ਉਹ ਮੰਨਿਆ। ਬਟ ਅੱਜ ਦੀ ਡੇਟ ਅਗਰ ਤੁਸੀਂ ਅੱਗੇ ਵੀ ਜੋ ਡਿਊਟੀਆਂ ਲਾਓਗੇ, ਪੰਜਾਬ ਦਾ ਮੁੱਖ ਮੰਤਰੀ ਪਹਿਲਾਂ ਆਪਦੇ ਕਿਸਾਨਾਂ ਨਾਲ ਹੈ। ਬਟ ਮੈਂ ਇੱਕ ਗੱਲ ਫਿਰ ਕਹਿਣਾ, ਮਾਂ ਲਈ ਸਾਰੇ ਬੱਚੇ ਬਰਾਬਰ ਦੇ ਹੁੰਦੇ ਆ, ਇਸ ਕਰਕੇ ਮੁੱਖ ਮੰਤਰੀ ਬਾਰ ਬਾਰ ਤੁਹਾਨੂੰ ਅਪੀਲ ਕਰ ਰਹੇ ਨੇ ਕਿ ਆਪਾਂ ਇੱਕ ਡੈਡਲੌਕ ਤੋੜ ਦਈਏ। ਇਹ ਹੁਣ ਜੇ ਉਹੀ ਮਤਰੇਈ ਮਾਂ ਬਣੀ ਹੋਈ ਹੈ ਕੇਂਦਰ ਦੀ ਸਰਕਾਰ, ਉਹਦੇ 'ਚ ਸਟੇਟ ਗੌਰਮੈਂਟ ਕੀ ਕਰ ਲੇ, ਆਪਦੀ ਅਸਤੀਫਾ ਜੇਬ 'ਚ ਪਾ ਕੇ ਕਿ ਉਹਨੂੰ ਭੰਗ ਵੀ ਕਰ ਸਕਦੀ ਸੀ ਸਰਕਾਰ ਨੂੰ ਸੈਂਟਰ ਦੀ, ਫਿਰ ਵੀ ਉਹਨਾਂ ਨੇ ਤੁਹਾਡੇ ਲਈ ਸਟੈਂਡ ਰੱਖਿਆ। ਫਿਰ ਆਪਾਂ ਇਹ ਜਿਹੀਆਂ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ। ਪਹਿਲੀ ਗੱਲ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਤੋਂ ਧਰਨਾ ਦਿੱਤਾ ਨਹੀਂ ਗਿਆ, ਧਰਨਾ ਦਿਆਂਗੇ। ਤੇ ਵੇਖੋ ਹੁਣ ਜਦੋਂ ਅਸੀਂ ਧਰਨਾ ਦਿੱਤਾ, ਦੁਨੀਆ ਪੱਧਰ ਤੇ ਦੀਆਂ ਚਰਚਾ ਹੋਣਗੀਆਂ ਜਦੋਂ ਅਸੀਂ ਧਰਨਾ ਦਿੱਤਾ। ਅਸੀਂ ਪੰਜਾਬ ਦੇ ਵਿੱਚ ਜੇ ਸੰਘਰਸ਼ ਵਿੱਚ ਤੇ ਦੁਨੀਆ ਪੱਧਰ ਤੇ ਉਹਦੀ ਚਰਚਾ ਹੋਈ ਏ, ਅਸੀਂ ਕੋਈ ਡੰਨ ਪੂਰਾ ਨਹੀਂ ਕਰਨਾ ਜਾਂ ਅਸੀਂ ਕੋਈ ਨਕਲੀ ਕਿੱਲਤ ਇਸ ਵਕਤ ਪੰਜਾਬ ਸਰਕਾਰ ਬਣਾ ਕੇ ਬੈਠੀ ਹੋਈ ਏ, ਬਿਜਲੀ ਦੀ ਨਕਲੀ ਕਿੱਲਤ ਇਸ ਵਕਤ ਪੰਜਾਬ ਦੀ ਸਰਕਾਰ ਬਣਾ ਕੇ ਬੈਠੀ ਹੋਈ ਏ, ਸਾਡੇ ਸੰਘਰਸ਼ ਨੂੰ ਬਦਨਾਮ ਕਰਨ ਲਈ। ਜਦੋਂ ਕਿ ਜਿਹੜੀ ਯੂਰੀਆ ਦੀ ਯੂਰੀਆ ਦੀ ਕੋਈ ਘਾਟ ਨਹੀਂ ਹੈਗੀ ਪੰਜਾਬ ਚ, ਪਲਾਂਟ ਭਰੇ
सवाल जवाब बहुत होने लाजमी है, पर सवाल किस संदर्भ में होने चाहिए, तुहाडे तक पहुंचने चाहिए उन्होंने जवाब। पर हुण सवाल यह खड़ा हो गया कि जिस तरीके किसान आगू ने यह गल कह दिती है कि ये जिहड़ियां सरकारां आपस मिलियां होईयां, सवाल इत्थे आके रुकिया, ब्रेक तो वापस आके पुछूंगा जरूर। वड्डा सवाल इको पुछ रहे सी, संयुक्त किसान मोर्चे वालों दिल्ली नूं दित्ते पंज वाले चैलेंज नाल किवें निजिठेगी सरकार। चन्नी साहब, तुहाडे लीडर वार वार ये गल कह रहे हैं कि कांग्रेस है इस अंदोलन के पिछे है, वो किसानों नूं वरगला रही है। अज भी हरियाणे के मुख्यमंत्री ने भी यह गल कही है सर। मेरा सवाल है चन्नी साहब, किसान आगू कह रहा है कि तुसीं दोनों आपस मिले हुए हो, ਤੁਸੀਂ ਇੱਕ ਦੂਜੇ ਤੇ ਤੋਹਮਤਾਂ ਲਾ ਕੇ ਕਿਸਾਨਾਂ ਦੇ ਅੰਦੋਲਨ ਨੂੰ ਫੇਲ ਕਰਨ 'ਚ ਲੱਗੇ ਹੋਏ ਹੋ। ਚੰਨੀ ਸਾਹਿਬ, ਤੁਹਾਡਾ ਸਟੈਂਡ ਹੈ ਕੀ ਹੈ ਸਰ, ਕਾਂਗਰਸ ਤੁਹਾਡੇ ਨਾਲ ਖੜੀ ਹੈ ਜਾਂ ਕਿਸਾਨਾਂ ਨਾਲ ਖੜੀ ਹੈ? ਦੇਖੋ, ਇਹ ਜਿਹੜੀ ਕਾਂਗਰਸ ਹੈ, ਮੈਂ ਮਾਫੀ ਚਾਹੁੰਦਾ ਹਾਂ ਕਿ ਇਹਨਾਂ ਨੇ ਕਿਸਾਨਾਂ ਨੂੰ ਰਗਲਾ ਕੇ ਔਰ ਸਾਰੀਆਂ ਅਪੋਜੀਸ਼ਨ ਪਾਰਟੀਆਂ ਦਾ ਮੂੰਹ ਬੰਦ ਕਰਕੇ ਇੱਕ ਮਿੰਟ ਚੰਨੀ ਸਾਹਿਬ ਸੁਣ ਵੀ ਲਓ। ਜਦੋਂ ਓਮ ਪ੍ਰਕਾਸ਼ ਧਨਖੜ ਹਰਾਂ ਨੇ ਸਰ ਹਰਿਆਣੇ ਦੇ ਵਿੱਚ ਮੋਰਚਾ ਲਾਇਆ ਸੀਗਾ, ਕਿਸਾਨਾਂ ਨੂੰ ਨਾਲ ਲੈ ਕੇ ਯਾਤਰਾ ਚਲਾਤੀ ਸੀਗੀ, ਉਦੋਂ ਵੀ ਕਿਸਾਨ ਵਰਗਲਾਏ ਗਏ ਸੀ ਸਰ? ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜੇ ਇਹ ਕਿਸਾਨੀ ਦੇ ਮਸਲੇ, ਚੰਨੀ ਸਾਹਿਬ ਸਰ ਮੇਰਾ ਸਵਾਲ ਸੁਣ ਲਓ ਸਰ, ਚੰਨੀ ਸਾਹਿਬ ਮੇਰਾ ਸਵਾਲ ਹੋਰ ਹੈ ਸਰ, ਸਰ ਤੁਸੀਂ ਸਰ ਕਿਸਾਨਾਂ ਨੂੰ ਇੱਕ ਮਿੰਟ ਚੰਨੀ ਸਾਹਿਬ ਨਹੀਂ ਇਦਾਂ ਨਾ ਕਰੋ ਪਲੀਜ਼ ਗੱਲ ਨਹੀਂ ਬਣਨੀ ਸਰ, ਸਰ ਗੱਲ ਨਹੀਂ ਤੁਰਨੀ ਸਰ, ਮੇਰਾ ਸਵਾਲ ਹੈ ਚੰਨੀ ਸਾਹਿਬ ਸਰ ਸੁਣ ਲਓ ਸਰ, ਇੱਦਾਂ ਗੱਲ ਹੀ ਨਹੀਂ ਪਹੁੰਚਣੀ ਸਰ ਤੁਹਾਡੀ, ਮੈਂ ਪਹੁੰਚਣ ਨਹੀਂ ਦੇਣੀ ਸਰ, ਸਰ ਨਹੀਂ ਪਹੁੰਚਣੀ ਇੱਦਾਂ, ਸਰ ਜ਼ੋਰ ਲਾ ਲਓ ਤੁਸੀਂ, ਸਰ ਨਹੀਂ ਪਹੁੰਚਣੀ ਗੱਲ, ਇੱਦਾਂ ਨਹੀਂ ਹੋਣਾ ਸਰ, ਚੰਨੀ ਸਾਹਿਬ ਨਹੀਂ ਇੱਦਾਂ ਗੱਲ ਪਹੁੰਚਣੀ, ਮੈਂ ਚੰਨੀ ਸਾਹਿਬ ਨਹੀਂ ਇੱਦਾਂ ਗੱਲ ਪਹੁੰਚਣੀ ਸਰ, ਨਹੀਂ ਪਹੁੰਚਣੀ ਸਰ, ਚੰਨੀ ਸਾਹਿਬ ਗੱਲ ਇੱਦਾਂ ਨਹੀਂ ਪਹੁੰਚਣੀ ਸਰ, ਚੰਨੀ ਸਾਹਿਬ ਗੱਲ ਨਹੀਂ ਪਹੁੰਚਣੀ ਸਰ, ਇੱਦਾਂ ਜ਼ੋਰ ਲਾ ਲਓ ਸਰ ਤੁਸੀਂ, ਮੈਂ ਉਹਨਾਂ ਹੀ ਬੋਲੀ ਜਾਊਂਗਾ ਚੰਨੀ ਸਾਹਿਬ ਇੱਦਾਂ ਨਹੀਂ ਗੱਲ ਪਹੁੰਚਣੀ। ਮੈਂ ਤੁਹਾਨੂੰ ਸਵਾਲ ਕਰ ਰਿਹਾ ਚੰਨੀ ਸਾਹਿਬ, ਕਿਸਾਨਾਂ ਨੂੰ ਵਰਗਲਾਉਣਾ ਸਰ ਇੰਨਾ ਸੁੱਖ ਹੈ? ਕਿਸਾਨ ਬੇਵਕੂਫ ਆ ਸਰ, ਕਿਸਾਨਾਂ ਨੂੰ ਪਤਾ ਕੁਛ ਨਹੀਂ? ਸਰ ਕਿਸਾਨ ਸਵਾਲ ਚੁੱਕਦੇ ਪਏ ਉਹਨਾਂ ਬਿੱਲਾਂ ਤੇ, ਸੋਧ ਬਿੱਲਾਂ ਤੇ ਵੀ ਸਵਾਲ ਚੁੱਕਦੇ, ਮੇਰਾ ਸਵਾਲ ਤਾਂ ਹੋਰ ਹੈ ਸਰ, ਕਿਸਾਨਾਂ ਨੂੰ ਵਰਗਲਾਉਣਾ ਸਰ ਇੰਨਾ ਸੁੱਖ ਹੈ? ਚੰਨੀ ਸਾਹਿਬ ਨਹੀਂ, ਮੈਂ ਨਹੀਂ, ਅਸੀਂ ਨਹੀਂ ਵਰਗਲਾਉਣਾ ਚਾਹੁੰਦੇ, ਅਸੀਂ ਇਸੇ ਕਰਕੇ ਮੀਟਿੰਗ ਕੀਤੀ ਹੈ, ਤਾਂ ਹੀ ਸਾਰੇ। ਚਲੋ ਠੀਕ ਹੈ ਚੰਨੀ ਸਾਹਿਬ ਠੀਕ ਹੈ ਸਰ, ਸਿਆਸਤ ਮੈਂ ਤੇ ਇਥੋਂ ਦੇ ਡਰਾਮੇ ਦੀ ਗੱਲ ਕਰ ਰਿਹਾ, ਕਿਸੇ ਦਾ ਕੋਈ ਮਤਲਬ ਨਹੀਂ, ਕਿਤੇ ਲੈ ਕੇ ਨਹੀਂ ਜਾ ਰਿਹਾ ਡਰਾਮਾ, ਨਾ ਲੈ ਕੇ ਜਾਣਾ ਸੀ, ਇਹਨਾਂ ਨੂੰ ਵੀ ਚੰਗਾ ਪਤਾ ਭਲੀ ਬਾਤ। ਠੀਕ ਹੈ ਸਰ ਹਰਨੇਕ ਸਿੰਘ ਜੀ, ਜਦੋਂ ਤੁਸੀਂ ਇਹ ਸ਼ਬਦ ਬੋਲਦੇ ਹੋ ਨਾ ਕਿ ਕਿਸਾਨਾਂ ਨੂੰ ਵਰਗਲਾਇਆ ਹੋਇਆ ਹੈ, ਤਾਂ ਤੁਸੀਂ ਇਹ ਸੋਚ ਲਿਆ ਕਰੋ ਕਿ ਤੁਸੀਂ ਕਰੋੜਾਂ ਕਿਸਾਨਾਂ ਦੀ ਇਨਸਲਟ ਕਰ ਰਹੇ ਹੋ। ਕੀ ਗੱਲ, ਸਾਡਾ ਦਿਮਾਗ ਹੈ ਨਹੀਂ ਕਿ ਸਾਨੂੰ ਕੋਈ ਵਰਗਲਾਵੇਗਾ? ਸਾਨੂੰ ਵੀ ਪੂਰੀ ਪੋਲਿਟਿਕਸ ਦੀ ਸਮਝ ਏ, ਸਾਨੂੰ ਵੀ ਸੰਘਰਸ਼ ਦੇ ਢੰਗ ਤਰੀਕਿਆਂ ਦੀ ਪੂਰੀ ਸਮਝ ਏ, ਸਾਨੂੰ ਵੀ ਸਿਆਸਤ। ਇੱਕ ਮਿੰਟ ਚੰਨੀ ਸਾਹਿਬ ਪਲੀਜ਼, ਚੰਨੀ ਸਾਹਿਬ ਬੋਲਣ ਦਿਓ ਸਰ, ਕਿਸਾਨ ਨੂੰ ਬੋਲਣ ਦਿਓ ਸਰ, ਸੁਣ ਲਓ ਗੱਲ, ਚੰਨੀ ਸਾਹਿਬ ਸਰ ਸੁਣ ਲਓ ਸਾਨੂੰ ਕੋਈ ਕਿਵੇਂ ਕਰੇਗਾ? ਸਾਡੇ ਵੀ ਦਿਮਾਗ ਨੇ, ਅਸੀਂ ਵੀ ਸੋਚਦੇ ਤੇ ਸਮਝਦੇ ਹਾਂ, ਇਸ ਰਾਜਨੀਤੀ ਦੀ ਭਲੀ ਭਾਂਤੀ ਸਮਝੇ, ਅੱਜ ਜੋ ਕੁਛ ਹੋ ਰਿਹਾ ਸਾਨੂੰ ਉਹਦੀ ਭਲੀ ਭਾਂਤੀ ਸਮਝੇ। ਅੱਜ ਤੁਹਾਡੇ ਸਾਰੀਆਂ ਪਾਰਟੀਆਂ ਦੀ ਸਿਰਦਰਦੀ ਕੀ ਹੈ? ਅੱਜ ਤੁਹਾਡੀ ਸਿਰਦਰਦੀ ਇਹ ਆ ਕਿ ਤੁਸੀਂ ਉਮੀਦ ਕੀਤੀ ਨਹੀਂ ਸੀ ਕਿ ਕਿਸਾਨ ਇੰਨਾ ਸੁਚੱਜੇ ਢੰਗ ਦੇ ਨਾਲ, ਇੰਨਾ ਲੰਮਾ ਸੰਘਰਸ਼, ਇੰਨੇ ਸੁਚੱਜੇ ਢੰਗ ਨਾਲ। ਹਰਨੇਕ ਸਿੰਘ ਜੀ ਬੀਜੇਪੀ ਦਾ, ਹਰਨੇਕ ਸਿੰਘ ਇੱਕ ਮਿੰਟ, ਚੰਨੀ ਸਾਹਿਬ ਪਲੀਜ਼। ਹਰਨੇਕ ਸਿੰਘ ਜੀ, ਬੀਜੇਪੀ ਦਾ ਅਸਲ ਵਿੱਚ ਸਵਾਲ ਇਹ ਹੈ ਕਿ ਤੁਸੀਂ ਜਿਹੜੇ ਸੂਬੇ ਵੱਲੋਂ ਸੋਧ ਬਿੱਲ ਪਾਸ ਕੀਤੇ ਗਏ ਹੈ, ਉਹਨਾਂ ਬਾਰੇ ਕਿਉਂ ਨਹੀਂ ਬੋਲਦੇ ਪਏ ਸਰ? ਉਹਨਾਂ ਸਵਾਲ ਹੈ, ਖੁੱਲ੍ਹ ਕੇ ਬੋਲੋ, ਕਹਿੰਦੇ ਕਿਉਂ ਨਹੀਂ ਬੋਲਦੇ ਤੁਸੀਂ? ਨਿਖੇਧੀ ਕੀਤੀ ਅਸੀਂ ਉਹਨਾਂ, ਅਸੀਂ ਉਹਨਾਂ ਦੀ ਨਿਖੇਧੀ ਕੀਤੀ ਹੈ ਕਿ ਗੋਂਗਲਾਂ ਤੋਂ ਮਿੱਟੀ ਝਾੜੀ ਗਈ ਹੈ, ਇਹਨਾਂ ਸੋਧ ਬਿੱਲਾਂ ਨਾਲ ਕਿਸਾਨਾਂ ਨੂੰ ਕੋਈ ਵੱਡਾ ਫਾਇਦਾ ਨਹੀਂ ਹੋਵੇਗਾ। ਕਾਂਗਰਸ ਨੂੰ ਹਰ ਸਮੇਂ ਕਟਹਿਰੇ ਦੇ ਵਿੱਚ ਨੰਗਾ ਕੀਤਾ ਹੈ,
ਉਹਦਾ ਝੂਠ ਨੂੰ ਲੋਕਾਂ ਦੇ ਵਿੱਚ ਲੈ ਕੇ ਗਈ ਆ। ਪਰ ਅੱਜ ਸਾਡੀ ਮੁੱਖ ਲੜਾਈ ਅਸੀਂ ਕਵਾਂਗੇ ਕਿ ਸਾਡੀ ਮੁੱਖ ਲੜਾਈ ਕੇਂਦਰ ਨਾਲ ਏ, ਕਿਉਂਕਿ ਕੇਂਦਰ ਨੇ ਸਾਡੇ ਨਾਲ ਜਿਹੜਾ ਤਗਾ ਕਮਾਇਆ ਹੈ, ਸਾਨੂੰ ਐਸਾ ਅਹਿਸਾਸ ਕਰਾਇਆ ਹੈ ਕਿ ਅਸੀਂ ਇਸ ਮੁਲਕ ਦੇ ਵਾਸੀ ਨਹੀਂ, ਅਸੀਂ ਕਿਸੇ ਹੋਰ ਮੁਲਕ ਦੇ। ਠੀਕ ਹੈ, ਤੇ ਹੋਰ ਕਾਂਗਰਸ ਨੂੰ ਕਿਸੇ ਦੇ ਵਿੱਚੋਂ ਬਰੀ ਨਹੀਂ ਕੀਤਾ। ਠੀਕ ਹੈ ਹਰੇ ਸਿੰਘ, ਸਰ ਵਾਪਸ ਆਊਂਗਾ, ਸਰ ਵਾਪਸ ਆਊਂਗਾ। ਸਵਾਲ ਹਰੇ ਸਿੰਘ ਵਾਪਸ, ਚੰਨੀ ਸਾਹਿਬ ਇੱਕ ਮਿੰਟ ਪਲੀਜ਼, ਚੰਨੀ ਸਾਹਿਬ ਪਲੀਜ਼, ਚੰਨੀ ਸਾਹਿਬ ਪਲੀਜ਼, ਸਰ ਚੰਨੀ ਸਾਹਿਬ ਪਲੀਜ਼, ਇੱਦਾਂ ਨਾ ਕਰੋ ਸਰ, ਚੰਨੀ ਸਾਹਿਬ, ਚੰਨੀ ਸਾਹਿਬ ਪਲੀਜ਼, ਡਾਟ ਗਰਗ ਨੂੰ ਮੈਨੂੰ ਇੱਕ ਮਿੰਟ ਇਨਵੋਲਵ ਕਰ ਲੈਂਦੋ ਪਲੀਜ਼, ਚੰਨੀ ਸਾਹਿਬ ਪਲੀਜ਼, ਡਾਟ ਗਰਗ ਇੱਕ ਮਿੰਟ, ਹਰੇਕ ਸਿੰਘ ਜੀ ਪਲੀਜ਼, ਹਰੇਕ ਸਿੰਘ ਜੀ, ਹਰੇਕ ਸਿੰਘ ਜੀ ਪਲੀਜ਼, ਹਰੇਕ ਸਿੰਘ ਜੀ ਸਰ ਰੁਕ ਜਾਓ, ਸਰ ਹਰੇਕ ਸਿੰਘ ਜੀ ਪੂਰਾ ਮੌਕਾ ਮਿਲੂਗਾ, ਸਰ ਰੁਕ ਜਾਓ, ਸਰ ਇੱਦਾਂ ਨਾ ਕਰੋ, ਡਾਟ ਗਰਗ, ਡਾਟ ਗਰਗ, ਡਾਟ ਗਰਗ ਸਰ, ਸਵਾਲ ਇਹ ਹੈਗਾ, ਮੈਨੂੰ ਇਹ ਲੱਗਦਾ ਕਿ ਸਿਆਸਤ ਇਹ ਚਾਹੁੰਦੀ ਹੈ ਕਿ ਕਿਸਾਨ ਬਿਲਕੁਲ ਸਿਆਸਤਦਾਨਾਂ ਦੇ ਉਲਟ ਹੋ ਜਾਣ, ਚਾਹੇ ਉਹ ਕਿਹੜੀ ਵੀ ਪਾਰਟੀ ਹੈ, ਉਹਨਾਂ ਨੂੰ ਕੋਈ ਸਿਆਸੀ ਸਪੋਰਟ ਨਾ ਪਿੱਛੋਂ ਮਿਲੇ ਨਾ ਅੱਗੋਂ ਮਿਲੇ, ਕਿਤੋਂ ਨਾ ਮਿਲੇ, ਅਸਲ ਵਿੱਚ ਸਿਆਸਤ ਇਹ ਚਾਹੁੰਦੀ ਹੈ ਕਿਸਾਨ ਇਕੱਲੇ ਪੈ ਜਾਣ ਤੇ ਕਿਸਾਨ ਕਮਜ਼ੋਰ ਹੋ ਜਾਣ, ਮਿਲਣ ਦਾ ਸਿਆਸਤ ਇਸ ਵਹਿਮ ਵਿੱਚ ਹੈ, ਡਾਟ ਗਰ ਬਿਲਕੁਲ ਬਿਲਕੁਲ ਸਿਆਸਤ ਇਸੇ ਵਹਿਮ 'ਚ ਹੈ। ਵੈਸੇ ਕਹਿੰਦੇ ਨੇ ਮੱਛੀ ਸਮੁੰਦਰ ਦਾ ਕਿਨਾਰਾ ਚੱਟ ਕੇ ਮੁੜਦੀ ਹੈ, ਇਹ ਬੀਜੇਪੀ ਦੀ ਜਿਹੜੀ ਸੈਂਟਰ ਗੌਰਮੈਂਟ ਹੈ, ਮੈਂ ਬੀਜੇਪੀ ਵੀ ਨਹੀਂ ਕਹਾਂਗਾ, ਸੈਂਟਰ ਗੌਰਮੈਂਟ, ਇਹਨੂੰ ਮੁੜਨਾ ਪੈਣਾ ਹੈ, ਕਿਸਾਨਾਂ ਦਾ ਜੋ ਸੰਘਰਸ਼ ਹੈ। ਦੂਜੀ ਗੱਲ ਮੈਂ ਇਹ ਕਹਿਣੀ ਚਾਹਾਂਗਾ ਵੀ ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਜੇ ਸੂਬੇ 'ਚ ਕਾਂਗਰਸ ਦੀ ਸਰਕਾਰ ਨਾ ਹੁੰਦੀ ਤਾਂ ਇਹ ਅੰਦੋਲਨ ਸ਼ਾਇਦ ਇੰਨਾ ਲੰਬਾ ਨਾ ਹੁੰਦਾ, ਜਿਹੜੀ ਉਹਨੇ ਕਹਿ ਲਓ ਵੀ ਸਾਇਲੈਂਟ ਰਹੇ ਨੇ। ਈਵਨ ਈਡੀ ਦੇ ਨੋਟਿਸ, ਸੈਂਟਰ ਨੇ ਮਿਸਯੂਜ਼ ਕਰਿਆ ਇਸ ਪਾਵਰ ਨੂੰ ਕਿ ਈਡੀ ਦੇ ਨੋਟਿਸ ਸੀ ਐਮ ਦੇ ਉਸ ਨੂੰ ਭੇਜ ਰਹੇ ਨੇ। ਸੈਂਟਰ ਨੇ ਰਾਸ਼ਟਰਪਤੀ ਜੀ ਨੇ ਪੰਜਾਬ ਦੇ ਸੀ ਐਮ ਨੂੰ, ਜਦ ਪੰਜਾਬ ਦੇ ਸੀ ਐਮ ਨੂੰ ਮਿਲਣ ਤੋਂ ਨਾ ਕਰੀ ਜਾਂਦੀ ਹੈ ਰਾਸ਼ਟਰਪਤੀ ਜੀ ਵੱਲੋਂ, ਉਹ ਪੰਜਾਬ ਦੀ ਬੇਇੱਜ਼ਤੀ ਕਰੀ ਹੈ, ਉਹ ਕਿਸਾਨੀ ਅੰਦੋਲਨ ਦੀ ਬੇਇੱਜ਼ਤੀ ਕਰੀ ਹੈ। ਇਹ ਗੱਲ ਵੱਖਰੀ ਆ ਵੀ ਉਹਨਾਂ ਨੇ ਬਾਅਦ 'ਚ ਧਰਨਾ ਮਾਰਿਆ ਔਰ ਉਹਦੇ 'ਚ ਗਾਹਾਂ ਬਾਕੀ ਹੋਰ ਵੀ ਗਏ, ਵਿਰੋਧੀ ਵੀ ਗਏ। ਇਸ ਤੋਂ ਅੱਗੇ ਜਦ ਇੱਕ ਵਜ਼ੀਰ, ਮੈਂ ਤਾਂ ਕਹਿੰਦਾ ਵੀ ਕਿਵੇਂ ਪੰਜਾਬ ਨਾਲ ਬੇਇੱਜ਼ਤੀ ਪੰਜਾਬ ਦੀ ਕਰੀ ਜਾ ਰਹੀ ਹੈ, ਇੱਕ ਵਜ਼ੀਰ ਜਿਹੜੇ ਕਹਿੰਦੇ ਨੌ ਆਸਾ ਰਿਸ਼ਤਾ ਹੈ, ਕੈਬਨਿਟ ਦੀ ਵਜ਼ੀਰ ਸੀ, ਇੱਕ ਔਰਤ ਸੀ, ਜਦੋਂ ਅਸਤੀਫਾ ਦੇਣ ਗਈ ਹੈ, ਇਹ ਸਾਡਾ ਸ਼ਿਸ਼ਟਾਚਾਰ ਕਹਿੰਦਾ ਹੈ ਵੀ ਘੱਟੋ ਘੱਟ ਉਹਨੂੰ ਬੁਲਾ ਕੇ ਹਾਂ ਭਾਈ ਦੇ ਜਾ ਅਸਤੀਫਾ, ਕੋਈ ਨਹੀਂ ਤੇਰਾ ਮਨਜ਼ੂਰ ਹੋ ਜੂ, ਉਹਨੂੰ ਮਿਲਣ ਤੋਂ ਨਾ ਕਰਤੀ ਮੋਦੀ ਸਾਹਿਬ ਨੇ। ਇਹ ਸਾਰੀਆਂ ਗੱਲਾਂ ਨੇ ਜਿਹੜੀਆਂ, ਇਹ ਪੰਜਾਬ ਨੂੰ ਦੱਸਣ ਦੀ ਕੋਸ਼ਿਸ਼ ਹੈ ਬੀਜੇਪੀ ਵੱਲੋਂ ਵੀ ਦੇਖੋ ਤੁਸੀਂ ਲਾ ਲਓ ਜ਼ੋਰ, ਅਸੀਂ ਆਹ ਕਰਕੇ ਦਿਖਾਵਾਂਗੇ। ਦੂਜੀ ਗੱਲ ਮੈਂ ਇੱਕ ਮਿੰਟ ਹੋਰ ਕਹਾਂਗਾ, ਬਸ ਇੱਕ ਮਿੰਟ ਜੀ, ਜਿਹੜਾ ਚੰਨੀ ਸਾਹਿਬ ਕਹਿੰਦੇ ਨੇ, ਜਿਹੜਾ ਹਰਨੇਕ ਜੀ ਨੇ ਕਿਹਾ, ਇਹ ਮੈਂ ਕਹਾਂਗਾ ਮੈਨੂੰ ਜੱਚੀ ਨਹੀਂ ਗੱਲ, ਪੰਜਾਬ ਦੇ ਜਿਹੜੇ ਬਿੱਲ ਨੇ, ਪਹਿਲੀ ਗੱਲ ਕੰਕਰੈਂਟ ਲਿਸਟ 'ਤੇ ਕੋਈ ਵੀ ਬਿੱਲ ਹੋਵੇ, ਚੰਨੀ ਸਾਹਿਬ ਐਡੇ ਵੱਡੇ ਅਫਸਰ ਰਹੇ ਨੇ, ਉਹਨੂੰ ਇੰਪਲੀਮੈਂਟ ਕਰਨ ਦਾ ਜਿਹੜਾ ਸਟਰੈਂਥਨ ਕਰਨ ਦਾ ਰਾਈਟ ਹੈ ਸਟੇਟਾਂ ਕੋਲ, ਫਿਰ ਵੀ ਉਹ ਕੇਂਦਰ ਦੇ ਕਾਨੂੰਨ ਦੇ ਉਲਟ ਨਹੀਂ ਜਾਣਾ ਚਾਹੀਦਾ। ਜੇ ਕੇਂਦਰ ਨੇ ਕਿਹਾ ਹੈ ਐਸ ਡੀ ਐਮ ਤੱਕ ਡੀ ਸੀ ਤੱਕ ਜਾਣਗੇ, ਉਹ ਕਹਿੰਦੇ ਕੋਈ ਨਹੀਂ ਜੀ ਜੁਡੀਸ਼ਰੀ 'ਚ ਵੀ ਜਾ ਸਕਦੇ ਨੇ, ਇਹ ਰੋਕਿਆ ਨਹੀਂ ਜਾ ਸਕਦਾ, ਇਹ ਸਟਰੈਂਥਨਿੰਗ ਹੈ। ਇਹ ਮੈਂ ਡਿਪਾਰਟਮੈਂਟ ਹੀ ਉਸ 'ਚ ਕੰਮ ਕਰਦਾ ਰਿਹਾ ਜਿਹੜਾ ਪੂਰਾ ਪੂਰਾ ਕੰਕਰੈਂਟ ਲਿਸਟ 'ਤੇ ਸੀ, ਸਟੇਟ ਕੋਲ ਪਾਵਰ ਸੀ, ਔਰ ਸਟੇਟ ਨੇ ਜਿਹੜੇ ਅਮੈਂਡਮੈਂਟਸ ਕਰੀਆਂ ਨੇ ਕੁਛ ਕਿ ਜੀ ਜਿਹੜਾ ਕਿਸਾਨ ਹੈ ਉਹ ਉੱਥੇ ਜਾ ਸਕਦਾ, ਤੁਸੀਂ ਇਦੋਂ ਘੱਟ ਨਹੀਂ ਖਰੀਦ ਸਕਦੇ ਕਿਉਂਕਿ ਕੇਂਦਰ ਨੇ ਤਾਂ ਕੋਈ ਭਾਅ ਫਿਕਸ ਨਹੀਂ ਕਰਿਆ, ਉਹਨਾਂ ਨੇ ਕਹਿਤਾ ਵੀ ਅਸੀਂ ਇਦੋਂ ਘੱਟ ਨਹੀਂ ਖਰੀਦਣ ਦੇਣਾ। ਕੇਂਦਰ ਨੇ ਕਹਿਤਾ ਛਿੰਛਰ ਗੁੜ ਦੇ ਉੱਤੇ ਅਸੀਂ ਦੇਖਾਂਗੇ ਜਦ ਭਾਅ ਵੱਧ ਜਾਣਗੇ, ਉਹਨਾਂ ਕਹਿੰਦਾ ਨਹੀਂ ਤੁਸੀਂ ਵੀ ਦੇਖੋ ਅਸੀਂ ਵੀ ਦੇਖਾਂਗੇ, ਇਹ ਉਹਨਾਂ ਨੂੰ ਰਾਈਟ ਹੈਗੇ ਨੇ। ਜਿਹੜਾ ਉਹਨਾਂ ਨੇ ਕਿਹਾ ਵੀ ਅਸੀਂ ਟੈਕਸ ਲਾਵਾਂਗੇ ਉਹ ਜ਼ਰੂਰ ਕਾਉਂਟਰ ਲਿਖਿਆ, ਕਿਉਂਕਿ ਉੱਥੇ ਲਿਖਿਆ ਟੈਕਸ ਨਹੀਂ ਲਾਇਆ ਜਾਏਗਾ, ਜੋ ਕੇਂਦਰ ਨੇ ਨਹੀਂ ਕਹਿਤਾ ਉਹਨੂੰ ਸਟੇਟ ਨਹੀਂ ਕਰ ਸਕਦੀ ਸੀ। ਪਰ ਇਹ ਕਹਿਣਾ ਇਹ ਬਿੱਲ ਇਹ ਫੈਡਰਲਿਜ਼ਮ ਦੀ ਗੱਲ ਹੈ ਕਿਉਂਕਿ ਕੇਂਦਰ ਸਾਰੀਆਂ ਤਾਕਤਾਂ ਆਪਦੇ ਕੋਲ ਹੋ ਰਿਹਾ, ਪੰਜਾਬ ਦੀ ਸਰਕਾਰ ਨੇ ਮੈਂ ਕਹਾਂਗਾ ਫੈਡਰਲਿਜ਼ਮ ਦੇ ਬਿੱਲ ਪਾਸ ਕਰਕੇ ਹੋਰ ਕੁਝ ਹੋਵੇ ਨਾ ਹੋਵੇ, ਇਹ ਕੋਈ ਗੰਗਲੂਆਂ ਤੋਂ ਮਿੱਟੀ ਨਹੀਂ ਝਾੜੀ, ਇਹ ਫੈਡਰਲਿਜ਼ਮ ਦਾ ਝੰਡਾ ਬਰਦਾਰੀ ਕਰੀ ਹੈ। ਠੀਕ ਹੈ, ਬੜਾ ਇੰਪੋਰਟੈਂਟ ਪੁਆਇੰਟ ਹੈ ਤੁਹਾਡਾ, ਐਂਟਰੀ 14-18 ਠੀਕ ਹੈ, ਠੀਕ ਹੈ, ਤੇ ਉਸੇ 28 ਦੇ ਅੰਡਰ ਸਾਡੇ ਕੋਲ ਰਾਈਟ ਹੈ ਔਰ ਅਸੀਂ ਉਹਨੂੰ ਐਕਸਰਸਾਈਜ਼ ਕਰਦੇ ਹਾਂ, ਸਾਨੂੰ ਕੇਂਦਰ ਰੋਕ ਨਹੀਂ ਸਕਦਾ। ਠੀਕ ਹੈ, ਸੋ ਇਹ ਫੈਡਰਲਿਜ਼ਮ ਦੀ ਬੜਾ ਇੰਪੋਰਟੈਂਟ ਪੁਆਇੰਟ ਹੈ। ਮੈਂ ਇੱਕ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਿਹਾ, ਬਲੇ ਬਲੇਵਾਲ ਜੀ ਦਾ ਮੈਂ ਟੇਕ ਲਊਂਗਾ, ਵਾਪਸ ਆ ਰਿਹਾ, ਕਿਸਾਨਾਂ ਦਾ ਦਿੱਲੀ ਪਲਾਨ ਤਿਆਰ ਹੈ, ਹੁਣ ਕੀ ਕਰੇਗੀ ਸਰਕਾਰ, ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ। ਸਵਾਲ ਬਹੁਤ ਸਾਰੇ ਆ ਤਾਂ ਕੋਸ਼ਿਸ਼ ਕਰਦੇ ਹਾਂ ਕਿ ਸਾਰੇ ਸਵਾਲਾਂ ਦਾ ਜਵਾਬ ਅਸੀਂ ਲੈ ਸਕੀਏ ਜਿੰਨੇ ਸਾਨੂੰ ਮਿਲਦੇ ਪਏ ਆ। ਵਾਪਸ ਆ ਰਿਹਾ, ਕਿਸਾਨ ਮੋਰਚੇ ਦੇ ਦਿੱਲੀ ਹੁੰਦੇ ਉੱਤੇ ਪੰਜ ਵਾਲੇ ਚੈਲੇਂਜ ਨਾਲ ਕਿਵੇਂ ਨਜਿੱਠੇਗੀ ਸਰਕਾਰ। ਬਲੀਵਾਲ ਜੀ, ਇੱਕ ਦੋ ਸਵਾਲ ਤੁਹਾਨੂੰ ਮੈਂ ਪੁੱਛਣੇ ਆ, ਕੋਸ਼ਿਸ਼ ਕਰਿਓ ਸੰਖੇਪ ਵਿੱਚ ਮੈਨੂੰ ਜਵਾਬ ਦੇ ਦਿਓ। ਬਲੀਵਾਲ ਜੀ, ਸਰ ਜਦੋਂ ਆਪਾਂ ਨੈਸ਼ਨਲ ਗ੍ਰਿਡ ਤੋਂ ਬਿਜਲੀ ਖਰੀਦਦੇ ਹਾਂ ਬਲੀਵਾਲ ਜੀ, ਉਹ ਸਰ ਜਿਹੜੀ ਪੰਜਾਬ 'ਚ ਆਪਾਂ ਨੂੰ ਮਿਲਦੀ ਆ ਉਸ ਤੋਂ ਸਸਤੀ ਮਿਲਦੀ ਹੈ ਮਹਿੰਗੀ ਮਿਲਦੀ ਹੈ ਬਲੀਵਾਲ ਜੀ? ਦੇਖੋ ਗੱਲ ਦੱਸਾਂ ਕੀ ਆ, ਜਿਹੜੇ ਇਸ਼ੂਸ ਨੇ ਬਾਰ ਬਾਰ ਆਪਾਂ ਐਡਰੈਸ ਕੀਤੇ ਨੇ ਸਰ, ਮੈਂ ਤਾਂ ਪਹਿਲੀ ਵਾਰੀ ਸਵਾਲ ਕਰ ਰਿਹਾ ਸਰ, ਮੈਨੂੰ ਪਤਾ ਨਹੀਂ ਐਕਚੁਅਲੀ। ਦੇਖੋ ਮੈਂ ਸਿੱਧੀ ਸਿੱਧੀ ਗੱਲ ਕਰ ਰਿਹਾ, ਮੈਨੂੰ ਇੱਕ ਗੱਲ ਗਰਗ ਸਾਹਿਬ ਨੇ ਵੀ ਬੜੀ ਵਧੀਆ ਕਹੀ ਸਰ, ਗਰਗ ਸਾਹਿਬ ਨੂੰ ਛੱਡੋ ਸਰ, ਗਰਗ ਸਾਹਿਬ ਨੂੰ ਮੈਂ ਸਵਾਲ ਕਰ ਲੂੰਗਾ। ਬਲੀਵਾਲ ਜੀ, ਮੈਂ ਬੜਾ ਸਧਾਰਨ ਸਵਾਲ ਕਰਦਾ ਸਰ, ਬਲੀਵਾਲ ਜੀ ਮੈਂ ਸਵਾਲ ਇਹ ਕੀਤਾ, ਨੈਸ਼ਨਲ ਗ੍ਰਿਡ ਤੋਂ ਜਦੋਂ ਅਸੀਂ ਬਿਜਲੀ ਖਰੀਦਦੇ ਹਾਂ ਸਾਨੂੰ ਸਸਤੀ ਪੈਂਦੀ ਹੈ ਜਾਂ ਮਹਿੰਗੀ ਪੈਂਦੀ ਹੈ, ਸਾਨੂੰ ਉਧਾਰ ਮਿਲਦੀ ਹੈ ਜਾਂ ਕੈਸ਼ ਦੇਣਾ ਪੈਂਦਾ?
ਦੇਖੋ ਜਿਹੜੀ ਪਾਲਿਸੀ ਸਰਕਾਰ ਦੀ ਸਟੇਟ ਤੇ ਸੈਂਟਰ ਦੇ ਵਿੱਚ ਆਪਸ ਦੇ ਵਿੱਚ ਲਾਗੂ ਹੋਈ ਹੋਈ ਆ ਉਹਦੇ ਨਾਮ ਮੈਂ ਡਿਸਕਲੋਜ਼ਰ ਕਰ ਸਕਦਾ ਆਪਣਾ ਕੇਪੀ ਜੀ ਚਲੋ ਠੀਕ ਹੈ ਬਣੀ ਮੈਂ ਸਮਝ ਗਿਆ ਸਰ ਸਮਝ ਗਿਆ ਸਰ ਮੈਂ ਬੜੀ ਇੱਕ ਸਿੰਪਲ ਸਰ ਸਮਝ ਗਿਆ ਮੇਰਾ ਸਵਾਲ ਅਗਲਾ ਲੈ ਲਓ ਸਰ ਅਗਲਾ ਸਵਾਲ ਲੈ ਲਓ ਬਲੀਵਾਲ ਜੀ ਅਗਲਾ ਸਵਾਲ ਲੈ ਲਓ ਸਮਝੌਤੇ ਹੋਇਆ ਕੀ ਕੀ ਰੇਟਸ ਤੇ ਬਲੀਵਾਲ ਜੀ ਅਗਲਾ ਸਵਾਲ ਲੈ ਲਓ ਸਰ ਹਰਨੇਕ ਸਿੰਘ ਹਰਾ ਨੇ ਕਿਹਾ ਕਿ ਯੂਰੀਏ ਦੀ ਨਕਲੀ ਕਿੱਲਤ ਤੇ ਬਿਜਲੀ ਦੀ ਨਕਲੀ ਕਿੱਲਤ ਸਾਨੂੰ ਦਿਖਾਈ ਜਾ ਰਹੀ ਹੈ ਸਰ ਇਹ ਨਾਲ ਦਾਮਾ ਵਿੱਚ ਦਮ ਹੈਗਾ ਦੇਖੋ ਗੱਲ ਦੱਸਾਂ ਕੀ ਆ ਹਰਨੇਕ ਸਿੰਘ ਜੀ ਉਹਨਾਂ ਦੇ ਕੋਲ ਹੈਗੇ ਨੇ ਆਪਦੇ ਆਜ਼ਾਦ ਹਸਤੀ ਨੇ ਕਿਉਂਕਿ ਮੈਂ ਤਾਂ ਇੱਕ ਗੱਲ ਕਰਦਾ ਜਦੋਂ ਤੁਸੀਂ ਇੱਕ ਗਰੁੱਪ ਬਣਾ ਜਾਂਦੇ ਹੋ 30 ਜਾਣੇ ਉਸ ਯੂਨੀਅਨ ਦੇ ਵਿੱਚ ਬੈਠੇ ਹੋ ਤਾਂ ਹਰੇਕ ਨੂੰ ਆਪਦੀ ਸਟੇਟਮੈਂਟ ਇੱਕ ਰੱਖਣੀ ਚਾਹੀਦੀ ਆ ਬਾਰ ਬਾਰ ਚੇਂਜ ਕਰੋਗੇ ਤਾਂ ਸਾਰੇ ਸਟੇਟਮੈਂਟ ਤਾਂ ਸਾਰੀ ਜਥੇਬੰਦੀਆਂ ਦੀ ਸਰ ਮੈਂ ਉਸੇ ਦਾ ਸਵਾਲ ਕਰ ਰਿਹਾ ਸਰ ਇਹਨਾਂ ਇਲਜ਼ਾਮਾਂ 'ਚ ਦਮ ਹੈਗਾ ਕਿ ਨਹੀਂ ਹੈਗਾ ਬਲੀਵਾਲ ਜੀ ਯੂਰੀਆ ਦੀ ਨਕਲੀ ਕਿੱਲਤ ਬਿਜਲੀ ਦੀ ਨਕਲੀ ਕਿੱਲਤ ਵਾਲਾ ਸਵਾਲ ਜਿਹੜਾ ਇਹਨਾਂ ਨੇ ਚੁੱਕਿਆ ਉਹਦੇ ਵਿੱਚ ਦਮ ਹੈ ਜਾਂ ਨਹੀਂ ਸਰ ਬਿਲਕੁਲ ਦਮ ਨਹੀਂ ਹੈਗਾ ਅਸੀਂ ਬਾਰ ਬਾਰ ਪੰਜਾਬ ਦੇ ਉੱਪਰ ਬਰਡਨ ਪੈ ਰਿਹਾ ਜਦੋਂ ਕਿ ਆਪਾਂ ਨੂੰ ਇਹ ਚੀਜ਼ ਪਤਾ ਕਿ ਗੱਡੀਆਂ ਨਹੀਂ ਚੱਲਦੀਆਂ ਸਾਡਾ ਕੋਲਾ ਨਹੀਂ ਆਇਆ ਸਾਡਾ ਇੱਥੋਂ ਮਾਲ ਨਹੀਂ ਗਿਆ ਸਾਡਾ ਰੋ ਮਟੀਰੀਅਲ ਨਹੀਂ ਗਿਆ ਜਦੋਂ ਕਿ ਇੱਕ ਸਟੇਟਮੈਂਟ ਇਹਨਾਂ ਨੇ ਕਿਹਾ ਜੀ ਅਸੀਂ ਉਸਦਾ ਸਵਾਗਤ ਨਹੀਂ ਕੀਤਾ ਮੇਰੇ ਹਿਸਾਬ ਨਾਲ ਕੇਪੀ ਜੀ ਜਿੱਦਣ ਬਿਜਲੀ ਬਿੱਲ ਪਾਸ ਹੋਇਆ ਵਿਧਾਨ ਸਭਾ ਦੇ ਵਿੱਚ ਸਾਰੀਆਂ ਜਿਹੜੀਆਂ ਜਥੇਬੰਦੀਆਂ ਸੀਗੀਆਂ ਉਹਨਾਂ ਨੇ ਸਵਾਗਤ ਕੀਤਾ ਸੀ ਤੇ ਅੱਜ ਪਿਆਰੇ ਲਾਲ ਗਰਗ ਜੀ ਨੇ ਵੀ ਇਸ ਚੀਜ਼ ਦਾ ਸਮਰਥਨ ਕੀਤਾ ਕਿ ਜੋ ਪੰਜਾਬ ਦੀ ਅਸੈਂਬਲੀ ਨੇ ਇੱਕ ਵੱਡਾ ਸਟੈਪ ਚੱਕਿਆ ਸੈਂਟਰ ਦੀ ਸਰਕਾਰ ਦੇ ਖਿਲਾਫ ਉਹ ਇਤਿਹਾਸਕ ਹੈਗਾ ਵਾ ਠੀਕ ਹੈ ਕਿਸਾਨਾਂ ਦੇ ਹੱਕ ਦੇ ਲਈ ਚੱਕਿਆ ਗਿਆ ਵਾ ਜੇ ਆਪਾਂ ਉਸ ਨੂੰ ਡੀਰੇਲ ਕਰਨਾ ਚਾਹੁੰਦੇ ਆ ਆਪਦੀਆਂ ਗੱਲਾਂ ਕਰਕੇ ਉਹ ਚੰਗੀਆਂ ਨਹੀਂ ਲੱਗਦੀਆਂ ਮੈਂ ਹਰਦੇਕ ਸਿੰਘ ਬਲੀਵਾਲ ਜੀ ਹੱਥ ਜੋੜ ਬੇਨਤੀ ਕਰਦਾ ਵਾ ਠੀਕ ਹੈ ਬਲੀਵਾਲ ਜੀ ਡਾਕਟਰ ਗਰਗ ਨੇ ਕਿਹਾ ਸੀ ਫੈਡਰਲ ਸਟਰਕਚਰ ਵਾਸਤੇ ਇੱਕ ਚੰਗਾ ਕਦਮ ਹੈ ਉਹਨਾਂ ਨੇ ਤੁਹਾਡੀ ਸਮਰਥਨ ਕੀਤਾ ਸੀ ਪਰ ਤੁਸੀਂ ਇੱਕ ਸਵਾਲ ਖੜਾ ਕੀਤਾ ਸੀ ਸਰ ਜੰਮੂ ਕਸ਼ਮੀਰ ਨਾਲ ਕੇਂਦਰ ਨੇ ਵਿਤਕਰਾ ਕੀਤਾ ਤੇ ਸਰ ਇਹ ਵਿਤਕਰੇ ਵਾਲਾ ਤੁਹਾਡਾ ਆਧਾਰ ਕੀ ਸੀਗਾ ਧਾਰਾ 370 ਦਾ ਸਮਰਥਨ ਕਰਦੇ ਸੀਗੇ ਉਹ ਵਾਲਾ ਸਵਾਲ ਹੈ ਕੋਈ ਹੋਰ ਸਵਾਲ ਕਰਨਾ ਚਾਹ ਰਹੇ ਹੋ ਤੁਸੀਂ ਦੇਖੋ ਜੀ ਸਾਰਾ ਕੰਬਾਈਨਲੀ ਆਪਾਂ ਵੇਖਿਆ ਜਾਈਏ ਧਾਰਾ 370 ਵੀ ਅਟੈਚ ਕਰ ਲਓ ਬਾਕੀ ਅਗਰ ਉੱਥੋਂ ਦਾ ਜਿਹੜਾ ਲੋਕਤੰਤਰੀ ਪ੍ਰੋਸੈਸ ਸੀਗਾ ਲੋਕੀ ਚੁਣੇ ਹੋਏ ਨੁਮਾਇੰਦਿਆਂ ਨੂੰ ਧੋਖੇ ਨਾਲ ਲਾ ਕੇ ਉੱਥੋਂ ਯੂਟੀ ਬਣਾ ਦੇਣਾ ਜਾਣਾ ਬਾਕੀ ਚੀਜ਼ਾਂ ਬਹੁਤ ਚੀਜ਼ਾਂ ਸਰ ਧਾਰਾ 370 ਤੇ ਤੁਸੀਂ ਵੋਟ ਪਾਈ ਸੀਗੀ ਹੱਕ ਵਿੱਚ ਜਾਂ ਵਿਰੋਧ ਚ ਪਾਈ ਸੀ ਬਲੀਵਾਲ ਜੀ ਦੇਖੋ ਮੇਰੀ ਬੇਨਤੀ ਹੈ ਮੈਂ ਇੱਕ ਗੱਲ ਕਰ ਰਿਹਾ ਜੀ ਮੈਂ ਜੰਮੂ 370 ਦਾ ਅੱਜ ਕੋਈ ਇਸ਼ੂ ਨਹੀਂ ਹੈਗਾ ਕਿ ਅਸੀਂ ਹੱਕ ਚ ਪਾਈ ਸੀ ਜਾਂ ਵਿਰੋਧ ਚ ਪਾਈ ਸੀ ਮੈਂ ਇੱਕ ਲੋਕਤੰਤਰ ਦੀ ਗੱਲ ਕਰ ਰਿਹਾ ਬਾਰਡਰ ਸਟੇਟਸ ਦੇ ਹੱਕਾਂ ਦੀ ਗੱਲ ਕਰ ਰਿਹਾ ਫੈਡਰਲ ਸਟਰਕਚਰ ਦੀ ਗੱਲ ਕਰ ਰਿਹਾ ਵਾ ਅਗਰ ਆਪਾਂ ਤੁਸੀਂ ਉਸ ਚੀਜ਼ ਨੂੰ ਡਿਵਰਜਨ ਲੈ ਕੇ ਜਾਣਾ ਮੈਂ ਉਸ ਤੇ ਬਿਲਕੁਲ ਨਹੀਂ ਡਿਵਰਜਨ ਨਹੀਂ ਸਰ ਮੇਰਾ ਤਾਂ ਸਵਾਲ ਹੈ ਸਰ ਤੁਸੀਂ ਸਵਾਲ ਖੜੇ ਕਰੋਗੇ ਮੈਂ ਤਾਂ ਪੁੱਛੂੰਗਾ ਸਰ ਰਾਜਸਥਾਨ ਦੇ ਅੰਦੋਲਨ ਨੂੰ ਕੰਡਕਟ ਕਰ ਲਿੱਤਾ ਜਾਂਦਾ ਪਰ ਪੰਜਾਬ ਦੇ ਕਿਸਾਨ ਨੂੰ ਤੇ ਇੱਥੋਂ ਦੇ ਵਪਾਰ ਨੂੰ ਮਾਰਨ ਦੇ ਲਈ ਇਹ ਚੀਜ਼ਾਂ ਸੈਂਟਰ ਵੱਲੋਂ ਕੀਤੀਆਂ ਜਾ ਰਹੀਆਂ ਜਿਹੜੀਆਂ ਕਿ ਨਾ ਬਰਦਾਸ਼ਤੇਬਲ ਹੈ ਠੀਕ ਹੈ ਸਰ ਠੀਕ ਹੈ ਬਲੀਵਾਲ ਜੀ ਅਸੀਂ ਸਪੋਰਟ ਕਰਦੇ ਪਏ ਆ ਇਸ ਲਈ ਕਰਦੇ ਪਏ ਆ ਕਿਉਂਕਿ ਸਾਡੇ ਲੋਕ ਕਿਸਾਨੀ ਪ੍ਰਧਾਨ ਸੂਬਾ ਹੈਗਾ ਇਸ ਕਰਕੇ ਸਪੋਰਟ ਹੈ ਸਾਡੀ ਠੀਕ ਠੀਕ ਹਰਨੇਕ ਸਿੰਘ ਜੀ ਸਰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਲੈਣ ਦੀ ਮੈਂ ਕੋਸ਼ਿਸ਼ ਕੀਤੀ ਹਰਨੇਕ ਸਿੰਘ ਜੀ ਜਿਹੜਾ ਡਾਕਟਰ ਗਰਗ ਨੇ ਸਵਾਲ ਕੀਤਾ ਫੈਡਰਲ ਸਟਰਕਚਰ ਵਾਲਾ ਸਰ ਉਸੇ ਨਾਲ ਤੁਸੀਂ ਖੜੇ ਹੋ ਕਿ ਨਹੀਂ ਖੜੇ ਹਰਨੇਕ ਸਿੰਘ ਜੀ ਗੱਲ ਜਿੱਥੋਂ ਤੱਕ ਡਾਕਟਰ ਗਰਗ ਸਾਹਿਬ ਨੇ ਕੀਤੀ ਹੈ ਕਿ ਉਸ ਢਾਂਚੇ ਦੇ ਵਿੱਚ ਇੱਕ ਮਤਲਬ ਸ਼ਲਾਘਾਯੋਗ ਕਦਮ ਸੀ ਅਸੀਂ ਵੀ ਜਿਹੜਾ ਇਹ ਆਪਣਾ ਭਾਈ ਸਾਹਿਬ ਕਹਿ ਰਹੇ ਨੇ ਕਿ ਸਟੇਟਮੈਂਟ ਇੱਕ ਹੀ ਹੋਣੀ ਚਾਹੀਦੀ ਹੈ ਸਟੇਟਮੈਂਟ ਸ਼੍ਰੀਮਾਨ ਜੀ ਇੱਕ ਹੀ ਹੈ ਅੱਜ ਵੀ ਅਸੀਂ ਕਹਿ ਰਹੇ ਹਾਂ ਕਿ ਜੋ ਕੁਛ ਕਰਨ ਦੀ ਕੋਸ਼ਿਸ਼ ਕੀਤੀ ਗਈ ਚੰਗੀ ਸੀ ਬਿਹਤਰ ਸੀ ਕੋਸ਼ਿਸ਼ ਉਹ ਜੋ ਕੁਛ ਕਰਨ ਦੀ ਕੀਤੀ ਗਈ ਬਿਹਤਰ ਕੋਸ਼ਿਸ਼ ਸੀ ਪਰ ਅਸੀਂ ਨਾਲ ਦੀ ਨਾਲ ਇਹ ਵੀ ਕੀਤਾ ਕਿ ਅੱਜ ਵੀ ਕਹਿ ਰਹੇ ਹਾਂ ਕਿ ਉਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਹੀ ਸੀ ਗੱਲ ਕੀਤਾ ਉਹਦੇ ਤੋਂ ਵੱਧ ਤੇ ਬਿਹਤਰ ਕੀਤਾ ਜਾ ਸਕਦਾ ਸੀ ਸਵਾਲ ਇਹ ਨਹੀਂ ਕਿ ਜੋ ਕੀਤਾ ਹੈ ਉਹ ਠੀਕ ਕੀਤਾ ਹੈ ਪਰ ਇਹਦੇ ਨਾਲੋਂ ਬਿਹਤਰ ਚੰਗਾ ਤੇ ਵੱਧ ਕੀਤਾ ਜਾ ਸਕਦਾ ਸੀ ਜਿਹੜਾ ਕਾਂਗਰਸ ਨੇ ਕੈਪਟਨ ਅਮਰਿੰਦਰ ਸਿੰਘ ਨੇ ਜੋ ਨਹੀਂ ਕੀਤਾ ਠੀਕ ਠੀਕ ਚੰਨੀ ਸਾਹਿਬ ਸੰਖੇਪ ਵਿੱਚ ਮੈਨੂੰ ਜਵਾਬ ਦੇ ਦਿਓ ਕਿਰਪਾ ਕਰਕੇ ਸਰ ਤੁਸੀਂ ਮਾਲ ਗੱਡੀਆਂ ਚਲਾਉਣ ਜਾ ਰਹੇ ਹੋ ਇਸ ਬਾਰੇ ਕੋਈ ਗੱਲਬਾਤ ਤੁਸੀਂ ਪੰਜਾਬ ਯੂਨਿਟ ਵੱਲੋਂ ਗੱਲ ਅੱਗੇ ਤੋਰੋਗੇ ਜਾਂ ਨਹੀਂ ਅਧਿਕਾਰ ਕਾਨੂੰਨ ਬਣਾ ਸਕਦੀ ਹੈ ਪਰ ਜੇ ਸਟੇਟ ਕਵੇ ਵੀ ਅਸੀਂ ਇਹ ਕਾਨੂੰਨ ਨਹੀਂ ਰੱਦ ਕਰਦੇ ਤੇ ਉਹਦੇ ਵਿੱਚ ਜਿਹੜੀ ਅਮੈਂਡਮੈਂਟ ਹੈਗੀ ਆ ਉਹਦਾ ਕੀ ਮਤਲਬ ਹੈ ਇੱਕ ਗੱਲ ਮਤਲਬ ਜੇ ਇਹ ਵੀ ਮੰਨ ਲਈਏ ਵੀ ਅਮੈਂਡਮੈਂਟ ਕਰ ਲਈ ਤੇ ਦੈਟ ਕਹਿੰਦਾ ਵੀ ਰਿਪਗਨੈਂਟ ਟੂ ਦੀ ਸੈਂਟਰ ਲਾਅ ਸੈਂਟਰ ਲਾਅਸ ਵਿਲ ਬੀ ਉਹਨਾਂ ਨੂੰ ਉਹ ਚੇਂਜ ਨਹੀਂ ਕਰ ਸਕਦੇ ਇੱਕ ਗੱਲ ਦੂਸਰੀ ਗੱਲ ਪੰਜਾਬ ਸਰਕਾਰ ਨੇ ਕਿਹਾ ਕਿ MSP ਤੋਂ ਜਿਹੜਾ ਥੱਲੇ ਖਰੀਦੇਗਾ ਉਹਨੂੰ 3 ਸਾਲ ਦੀ ਸਜ਼ਾ ਹੋਏਗੀ MSP ਦਾ ਲਾਭ ਪੰਜਾਬ ਸਰਕਾਰ ਨੂੰ ਮੈਂ ਪੁੱਛਣਾ ਚਾਹੁੰਦਾ ਬੈਠੇ ਨੇ ਬਗੀਆਵਾਲ ਸਾਹਿਬ ਕਿ ਇਹਨਾਂ ਦਾ ਆਪਦਾ ਲਾਅ ਹੈ ਕਿ ਸੈਂਟਰ ਦਾ ਲਾਅ ਹੈ
ਜੇ ਲਾਅ ਹੀ ਨਹੀਂ ਹੈਗਾ ਤਾਂ ਉਹਦੇ ਕੈਦ ਕਿੱਦਾਂ ਹੋ ਸਕਦੀ ਹੈ? ਕਿਹੜੇ ਕਾਨੂੰਨ ਤੋਂ ਬਿਨਾਂ ਤੁਸੀਂ ਕਿਸੇ ਨੂੰ ਕੋਈ ਕੈਦ ਕਰ ਸਕਦੇ? ਖੇਤੀ ਕਾਨੂੰਨਾਂ ਨਾਲ ਮਸਲਾ ਕਿੱਥੇ ਜਾ ਕੇ ਨਿਬੜੂਗਾ ਤੁਹਾਨੂੰ ਕੋਈ ਉਮੀਦ ਜਾਪਦੀ ਹੈ ਸਰ? ਹੈਲੋ, ਗਰਗ ਸਾਹਿਬ ਮੈਂ ਕਹਿ ਰਿਹਾ ਸੀ ਮਸਲਾ ਕਿੱਥੇ ਜਾ ਕੇ ਨਿਬੜੂਗਾ, ਕੋਈ ਉਮੀਦ ਜਾਪਦੀ ਹੈ ਸਰ? ਹਾਂ ਬਿਲਕੁਲ, ਮੈਂ ਛੋਟੀਆਂ ਪਹਿਲਾਂ ਦੋ ਗੱਲਾਂ ਹੋਰ ਕਹਾਂਗਾ। ਇੱਕ ਤਾਂ ਜਿਹੜਾ ਹੈ ਕਿ ਕਿਸਾਨੀ ਜਥੇਬੰਦੀਆਂ ਦੀ ਕੋਈ ਰਾਏ ਨਹੀਂ, ਜਿੰਨੀ ਇੱਕ ਰਾਏ ਹੋਣਾ ਹੈ ਕਿਸਾਨੀ ਜਥੇਬੰਦੀਆਂ ਦੀ, ਉਨੀ ਮੈਂ ਤਾਂ ਕਦੀ ਦੇਖੀ ਨਹੀਂ। ਮੈਂ ਤਾਂ ਪੜ੍ਹੇ ਲਿਖਿਆਂ ਦੀ ਨਹੀਂ ਹੋਈ ਜੀ ਦੇਖੀ ਵੀ ਉਹ ਕਿਸੇ ਨੂੰ ਪੁੱਛੋ ਵੀ ਤੁਹਾਡਾ ਫੈਸਲਾ ਤੁਸੀਂ ਜਾਓਗੇ ਮੀਟਿੰਗ 'ਚ, ਕਹਿੰਦੇ ਜੀ ਉਹ ਤਾਂ ਸਾਡੀ ਮੀਟਿੰਗ ਹੋ ਗਈ, ਉੱਥੇ ਫੈਸਲਾ ਕਰਾਂਗੇ। ਜੋ ਮੀਟਿੰਗ 'ਚ ਫੈਸਲਾ ਹੁੰਦਾ ਆ ਕੇ ਬਾਹਰ ਐਨ ਅਨਾਊਂਸ ਕਰਦੇ ਨੇ, ਇਕੱਲਾ ਇਕੱਲਾ ਬੰਦਾ ਕਰਦਾ। ਸੋ ਕੋਈ ਉਹਨਾਂ ਦਾ ਇਹੋ ਜਿਹਾ ਮਤਭੇਦ ਨਹੀਂ। ਦੂਜਾ, ਇਹ ਜਿਹੜਾ ਚੰਨੀ ਸਾਹਿਬ ਨੇ ਕਿਹਾ ਗੱਲ ਠੀਕ ਹੈ, ਪਰ ਇਹਨੂੰ ਦੂਜੀ ਤਰ੍ਹਾਂ ਦੇਖਣ ਦੀ ਲੋੜ ਹੈ। ਇੱਕ ਪਾਸੇ ਅਸੈਂਬਲੀ ਨੇ ਪਾਸ ਕਰਿਆ ਵੀ ਸਾਨੂੰ ਇਹ ਬਿੱਲ ਨਹੀਂ ਮਨਜ਼ੂਰ, ਉਹ ਸੈਪਰੇਟ ਰੈਜ਼ੋਲੂਸ਼ਨ ਹੈ। ਹੁਣ ਪਰ ਬਿੱਲ ਖਤਮ ਤਾਂ ਨਹੀਂ ਨਾ ਹੋ ਗਏ ਨਾ ਮਨਜ਼ੂਰ ਕਰਨ ਨਾਲ। ਜਿਹੜੇ ਬਿੱਲ ਨੇ ਉਹਨਾਂ ਦੇ ਵਿੱਚ ਅਮੈਂਡਮੈਂਟ ਕੀ ਕਰੀ ਜਾ ਸਕਦੀ ਹੈ? ਇਹ ਪਾਵਰ ਸਟੇਟ ਕੋਲ ਹੈਗੀ ਹੈ, ਉਹਨਾਂ ਨੇ ਐਕਸਰਸਾਈਜ਼ ਕਰੀ ਹੈ, ਅਤੇ ਉਹਦੇ ਵਿੱਚ ਇੱਕ ਜਿਹੜੀ ਵਾਧੂ ਜਿਹੜੀ ਨਹੀਂ ਕਰ ਸਕਦੇ ਸੀ ਉਹ ਸੀ ਕਿ ਟੈਕਸ ਦੀ ਗੱਲ, ਕਿਉਂਕਿ ਉੱਥੇ ਟੈਕਸ ਰੋਕਿਆ ਹੋਇਆ ਪੋਜ਼ਿਟਿਵਲੀ, ਜਿਹੜੀ ਪੋਜ਼ਿਟਿਵ ਰੋਕਿਆ ਉਹਦੇ ਅਗੇਂਸਟ ਨਹੀਂ ਜਾ ਸਕਦੇ। ਜੋ ਹਨੇਕ ਸਿੰਘ ਜੀ ਨੇ ਕਿਹਾ, ਮੇਰੇ ਤਾਂ ਆਰਟੀਕਲ ਹੈ ਵੀ ਹੋਰ ਕੀ ਕਰ ਸਕਦੀ ਸੀ ਸਰਕਾਰ, ਕਰ ਸਕਦੀ ਸੀ ਪੰਜਾਬ ਦੀ ਸਰਕਾਰ ਅਜੇ ਵੀ ਉਹਨੂੰ ਸਟਰੈਂਥਨ ਵਾਸਤੇ, ਉਹ ਨਹੀਂ ਕਰਿਆ। ਉਹ ਸੈਪਰੇਟ ਇਸ਼ੂ ਆ, ਟਾਈਮ ਸੀ ਨਹੀਂ ਸੀ ਕਿਹਨੇ ਸੋਚਿਆ। ਹੁਣ ਮੈਂ ਜਿਹੜੀ ਗੱਲ ਤੁਸੀਂ ਕਹੀ ਹੈ, ਇਹ ਅੰਦੋਲਨ ਹੈ ਜਿਹੜਾ, ਇਹ ਅੰਦੋਲਨ ਇਕੱਲੇ ਪੰਜਾਬ ਵਾਸਤੇ ਨਹੀਂ, ਇਹ ਇਕੱਲੇ ਕਿਸਾਨਾਂ ਦਾ ਅੰਦੋਲਨ ਨਹੀਂ, ਕਿਸਾਨ ਲੀਡ ਕਰ ਰਹੇ ਨੇ ਇਹ ਅੰਦੋਲਨ। ਦੇਸ਼ ਦੀ ਜੋ ਪਾਣੀ ਖੜ ਗਿਆ ਸੀ, ਜੋ ਦੇਸ਼ ਦੀ ਡੈਮੋਕ੍ਰੇਸੀ ਦੇ ਉੱਤੇ ਧੱਬਾ ਲੱਗ ਰਿਹਾ ਸੀ, ਜੋ ਦੇਸ਼ ਦੀਆਂ ਇੰਸਟੀਟਿਊਸ਼ਨਾਂ ਟੁੱਟ ਰਹੀਆਂ ਸੀ, ਉਹਦੇ ਵਿੱਚ ਇੱਕ ਲੋਕ ਕੋਲ ਹੈ, ਉਹਦੇ ਵਿੱਚ ਔਰਤਾਂ, ਨੌਜਵਾਨ, ਕਿਸਾਨ, ਵਪਾਰੀ ਸਾਰੇ ਆ ਰਹੇ ਨੇ। ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਚਾਹੇ ਸਾਹਮਣੇ ਨਾ ਆਉਣ, ਚੰਨੀ ਸਾਹਿਬ ਦੀ ਪਾਰਟੀ ਵੀ ਪੰਜਾਬ ਦੀ ਅੰਦਰੋਂ ਅੰਦਰੀ ਨਾਲ ਹੈ, ਬਾਹਰ ਖੜੇ ਹੋ ਕੇ, ਕਿਉਂਕਿ ਮੋਦੀ ਸਾਹਿਬ ਦੇ ਉਲਟ ਥੋੜ੍ਹਾ ਬੋਲ ਸਕਦੇ ਨੇ। ਸੋ ਪੰਜਾਬੀਆਂ ਦਾ ਇਹ ਅੰਦੋਲਨ ਹੈ, ਮੈਂ ਕਹਾਂਗਾ ਚੰਨੀ ਸਾਹਿਬ ਵੀ ਨਾਲ ਨੇ ਜੀ, ਅੰਦਰੋਂ ਚੰਨੀ ਸਾਹਿਬ ਵੀ ਨਾਲ ਨੇ। ਚਲੋ, ਚੰਨੀ ਸਾਹਿਬ ਨੂੰ ਤੁਸੀਂ ਨਾਲ ਲਾ ਲਿਆ ਅੱਜ, ਇਹ ਪੰਜਾਬ ਦੇਸ਼ ਨੂੰ ਇੱਕ ਰਸਤਾ ਦਿਖਾਏਗਾ, ਜਿਵੇਂ ਆਜ਼ਾਦੀ ਵੇਲੇ ਰਸਤਾ ਦਿਖਾਇਆ ਸੀ 1919 ਦੇ ਜਲਿਆਂ ਵਾਲੇ ਕਾਂਡ ਨੇ। ਉਹ ਕਾਂਡ ਤਾਂ ਬੇਸ਼ੱਕ ਨਾ ਵਰਤੇ, ਪਰ ਪੰਜਾਬ ਇਹ ਰਸਤਾ ਦਿਖਾਏਗਾ। ਠੀਕ ਹੈ ਚੰਨੀ ਸਾਹਿਬ, ਚੰਨੀ ਸਾਹਿਬ ਪੰਜਾਬ ਬੀਜੇਪੀ ਕਿਸਾਨਾਂ ਦੇ ਨਾਲ ਹੈ ਸਰ? ਦੇਖੋ, ਕਿਸਾਨਾਂ ਦੇ ਅਸੀਂ ਨਾਲ ਹੈਗੇ ਹਾਂ, ਔਰ ਜਿਹੜੇ ਕਿਸਾਨਾਂ ਦੀ ਜਿਹੜੇ ਬਿੱਲ ਹੈਗੇ ਨੇ, ਅਸੀਂ ਉਹਨਾਂ ਨੂੰ ਵੀ ਜਿੰਨੀ ਜੋ ਜਿਸ ਸ਼ੇਪ ਦੇ ਵਿੱਚ ਆਏ ਨੇ ਉਹ ਭਾਰਤ ਸਰਕਾਰ ਨੇ ਬਣਾਏ ਨੇ, ਉਹਦੇ ਵਿੱਚ ਜੇ ਕੋਈ ਸੋਧ ਦੀ ਲੋੜ ਹੈ ਉਹਦੀ ਗੱਲਬਾਤ ਹੋ ਰਹੀ ਹੈ, ਉਹ ਗੱਲਬਾਤ ਤੋਂ ਬਾਅਦ ਜੋ ਫਾਈਨਲ ਹੋਣਗੇ ਉਹ ਵੀ ਸਾਨੂੰ ਮਨਜ਼ੂਰ। ਚਲੋ, ਬਹੁਤ ਬਹੁਤ ਧੰਨਵਾਦ ਚੰਨੀ ਸਾਹਿਬ ਤੁਹਾਡਾ, ਡਾਟਾ ਕਰਕੇ ਤੁਹਾਡਾ ਬਹੁਤ ਧੰਨਵਾਦ, ਬਲੀਵਾਲ ਜੀ ਤੁਹਾਡਾ ਬਹੁਤ ਧੰਨਵਾਦ, ਹਰਨੇਕ ਸਿੰਘ ਜੀ ਤੁਹਾਡਾ ਬਹੁਤ ਧੰਨਵਾਦ। ਐਂਟਰੀ ਰੋਕਣ ਵਾਲੇ ਸਰਕਾਰੀ ਦਫ਼ਤਰ 'ਤੇ ਕਿਹੜੇ ਸਵਾਲ ਹੈ, ਅਸੀਂ ਸਾਰੇ ਸਵਾਲ ਵੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਿਸਾਨਾਂ ਦਾ ਪੰਜ ਪਾਸਿਓਂ ਕੂਚ ਹੋਣਾ ਦਿੱਲੀ ਵੱਲ, ਕੀ ਕਰੇਗੀ ਦਿੱਲੀ, ਕੀ ਕਰੇਗੀ ਸਰਕਾਰ, ਸਾਡਾ ਸਵਾਲ ਇਹੀ ਹੈ ਅਤੇ ਇਹੀ ਸਵਾਲ ਹੈ ਬਰਕਰਾਰ। ਬਹੁਤ ਧੰਨਵਾਦ।